السلام عليكم ورحمة الله وبركاته. الحمد لله الحمد لله العلي الكبير المتعال والصلاة والسلام على صاحب الشرف والكمال الحمد لله رب العالمين والصلاة والسلام على سيد الأنبياء والمرسلين أرسله الله بالحق بشيرا ونذيرا وداعيا إلى الله بإذنه وسراجا منيرا اللهم صل على محمد وعلى آل محمد كما صليت على إبراهيم وعلى آل إبراهيم إنك حميد مجيد اللهم بارك على محمد وعلى آل محمد كما باركت على إبراهيم وعلى آل إبراهيم إنك حميد مجيد سبحانك لا علم لنا إلا ما علمتنا إنك أنت العليم الحكيم أما بعد فأعوذ بالله السميع العليم من الشيطان الرجيم بسم الله الرحمن الرحيم الذين آمنوا وتطمئن قلوبهم بذكر الله ألا بذكر الله تطمئن القلوب وقال الله تبارك وتعالى فاذكروني أذكركم
واشكروا لي ولا تكفروا. یا الہی جب تک میرے بدن میں جان رہے میری یہ تمنا ہے کہ میرے لب پہ تیرا قرآن رہے. الہی تو رہی ہے تو کریم ہے تیری ذات سب سے عظیم ہے تو کرم اپنا عطا مولا تیرے کرم پہ ہم کو یقین ہے. بات شروع کرن تو پہلے رسالت مآب صلی اللہ علیہ وسلم دی شان اندر چھوٹی جی نعت پیش کرنا. جے کرنا دیدار مدینے والے دا خوش ہو کے کہو مجبور ہو کے پیار نال کہو سبحان اللہ. جے کرنا دیدار مدینے والے دا بن جاتا بے ادار مدینے والے دا جے کرنا دیدار مدینے والے دا بن جاتا بے ادار مدینے والے دا عرش فرش تے مشرق مغرب جگ سارا عرش فرش تے مشرق مغرب جگ سارا ہر پاسے پرچار مدینے والے دا بن جاتا بے ادار مدینے والے دا. جے کرنا دیدار مدینے والے دا امیر غریب تے اے گورا کالا جو بھی ہے امیر غریب تے اے گورا کالا جو بھی ہے ہر کوئی حبدار مدینے والے دا بن جاتا بے ادار مدینے والے دا. تیرے حج نماز روزے بندے آؤ کس کارے تیرے حج نماز روزے بندے آ کس کارے جے نہیں دل وچ پیار مدینے والے دا بن جاتا بے ادار مدینے والے دا. سامعین محترم واجب الاحترام بزرگو بھائیو عزیز قابل قدر نوجوان ساتھیو پردے اندر بیٹھ کے سننے والی میری عزت مند پردہ نشین اسلامی روحانی ماؤں اور بہنوں اس گاؤں 204 فیصل آباد دے غیور باشعور باوقار مسلمانوں اس مسجد عمر ابن الخطاب رضی اللہ تعالی عنہ دی زندہ دل انتظامیہ اور زندہ دل خطیب و امام دعا ہے اللہ سبحانہ و تعالی ساڈی سب دی حاضری اپنی بارگاہ عالی اندر قبول فرمائے اور ساڈی بخشش دا ذریعہ بنائے. جس طرح اج اللہ ذوالجلال دی توفیق نال 20 فروری 2017 دے پروگرام اندر کٹھے ہاں اللہ اسی طرح قیامت والے دن حوض کوثر تے کٹھے ہاں فرمائے
جنت الفردوس دیاں باغاں اندر میرا مولا کٹھیاں فرمائے. جنہ دوستاں نے احباب نے اس انتظام پروگرام دا انتظام کیتا ہے، میرے برخوردار، میرے بھائی، برادر عزیز رانا سخاوت حسین، اللہ انہاں دی قبر روشن فرمائے، انہاں دے فرزند برخوردار بابر صاحب اور عامر صاحب، بھائی حافظ شاہد صاحب، مولانا حافظ محمد عثمان صاحب، امین صاحب، اللہ انہاں دیاں محنت قبول فرمائے، اور بھائی سخاوت صاحب دے جتنے بھی عزیز و اقارب تشریف لے آئے، اللہ پاک سب دی محبت نو، سب دے پیار نو اللہ قبول فرمائے. حضرات، دنیا اندر ہر بندہ سکھی بھی نہیں تے ہر بندہ دکھی بھی نہیں. اللہ وقت نو بدلدا رہندا ہے، حالات نو بدلدا رہندا ہے، اللہ دنوں نو پھیردا رہندا ہے. کدے غریبی، کدے امیری. بڑے بڑے لوگ ویکھے کل امیر سن، اج غریب ہو گئے، اور بڑے بڑے کل غریب ویکھے اج امیر ہو گئے. یہ نظام قدرت ہے. زندگی اندر انسان نو دکھ بھی ملتے ہیں تے سکھ بھی ملتے ہیں. دکھ آئے تے صبر کرنا ہے، سکھ آئے تے شکر کرنا ہے. بعض اوقات انسان تے ایسے ایسے دکھ آ جاندے نے، بندہ اتنا دکھی ہو جاندا ہے، اتنا پریشان ہو جاندا ہے کہ بے ساختہ موت نو منگنا شروع کر دیندا ہے کہ اللہ ایسی دکھیاری زندگی نالو تے موت چنگی ہے، اے دے نالو تے میں مر جاواں او چنگا ہے. میرے پیارے بھائیو اور میری پیاری بہنوں، کدے بھی موت نہیں منگنی. بولو موت. ہاں جے منگنی ہوئے تے پھر شہادت دی موت منگنی ہے. حالات کو گھبرا کے، پریشانیاں تو گھبرا کے موت دا سوال نہیں کرنا. کیوں؟ تینوں کی پتا مرن تو بعد تینوں سکھ مل جائے گا، تینوں کی پتا مرن تو بعد تیری قبر جنت بن جائے گی. دنیا دے غماں تو گھبرا کے موت منگی، مرن تو بعد قبر شکنجا بن گئی، جہنم دا بالڑ بن گئی، پھر تینوں مرن دا کی فائدہ ہویا؟ حضرات سنو، بعض بندے دکھی ہو کے، پریشان ہو کے موت نو سینے لان واسطے تیار ہو جاندے، اور اللہ والا پتا کی کہندا ہے؟ صاحب دل نے بڑا پیارا جملہ بولیا، حضرات توجہ فرماؤ. دنیا میں اکتا کے کہتے ہو کہ مر جائیں گے، توجہ فرمانا ذرا بھائیو بہنوں، دنیا میں اکتا کے کہتے ہو کہ مر جائیں گے، یار مر کے بھی اگر چین نہ آیا تو کدھر جائیں گے، مرن دا مزہ تے تائنا، ادھر جان نکلے ادھر جنت دے دروازے کھل جان، مرن دا سواد تے تائنا، ادھر دم نکلے ادھر جنت دے دروازے کھل جان. آسمان تو اعلان ہو جائے، یا ایتھا النفس المطمئنہ ارجعی ربک راضیۃ مرضیۃ فادخلی فی عبادی وادخلی جنتی. اللہ اللہ اللہ. مسلمان حالات کو گھبرا کے موت پیا منگنا ہے، پریشانیاں تو گھبرا کے موت دا سوال پیا کرنا ہے. یہ میری بہنیں کر دیا، پریشانیاں تو گھبرا کے موت دا سوال بھی کرنی ہے. اللہ اللہ اللہ. انج موت دا سوال نہ کریا کر، اللہ ذوالجلال کو خیر منگیا کر، اللہ ذوالجلال کو عافیت منگیا کر. اللہ اکبر کبیرہ. مرن دا سواد تے تائے نہ، ادھروں چال نکلے ادھر عرشاں تے اعلان ہو جائے کہ یا
ਅਯਤੁਹਾ ਨਫਸੁਲ ਮੁਤਮਾਇਨਾ, ਐ ਮੇਰੇ ਸਿਕਰ ਨਾਲ ਇਤਮਿਨਾਨ ਪਾਉਣ ਵਾਲੀ ਰੂਹ, ਅੱਲਾਹ ਦੀ ਯਾਦ ਅੰਦਰ ਬਹਿਲਾਈ ਜਾਣ ਵਾਲੀ ਰੂਹ, ਲੌਟ ਆਪਣੇ ਅੱਲਾਹ ਵੱਲ ਇਸ ਹਾਲ ਅੰਦਰ ਕਿ ਤੂੰ ਅੱਲਾਹ ਤੇ ਰਾਜ਼ੀ, ਅੱਲਾਹ ਤੇਰੇ ਤੇ ਰਾਜ਼ੀ ਹੈ। ਜਦੋਂ ਤੇਰਾ ਦਮ ਨਿਕਲੇ ਆਸਮਾਨ ਵਾਲਾ ਰੱਬ ਤੇਰੇ ਤੇ ਰਾਜ਼ੀ ਹੋਵੇ, ਜਦੋਂ ਤੇਰੀ ਰੂਹ ਪਰਵਾਜ਼ ਹੋਵੇ ਅਰਸ਼ਾਂ ਵਾਲਾ ਰਹਿਮਾਨ ਤੇਰੇ ਤੇ ਰਾਜ਼ੀ ਹੋਵੇ, ਔਰ ਮੇਰਾ ਮੌਲਾ ਰਾਜ਼ੀ ਹੋ ਕੇ ਐਲਾਨ ਕਰ ਦੇਵੇ ਫਾਦਖੁਲੀ ਫੀ ਇਬਾਦੀ ਵਾਦਖੁਲੀ ਜੰਨਤੀ। ਅੱਲਾਹੁ ਅਕਬਰ ਕਬੀਰਾ, ਮੇਰਾ ਮੌਲਾ ਰਾਜ਼ੀ ਹੋ ਕੇ ਐਲਾਨ ਕਰ ਰਿਹਾ ਹੈ, ਇਹ ਮੇਰੇ ਆ ਬੰਦੇ ਆ, ਮੇਰੀ ਨੇਕ ਬੰਦੀ, ਮੇਰੇ ਨੇਕਾਂ 'ਚ ਸ਼ਾਮਿਲ ਹੋ ਜਾ, ਮੇਰੇ ਜੰਨਤ ਅੰਦਰ ਦਾਖਲ ਹੋ ਜਾ। ਅੱਜ ਮੈਂ ਤੇਰੇ 'ਤੇ ਨਾਰਾਜ਼ੀ ਹਾਂ, ਅੱਜ ਮੈਂ ਤੇਰੇ 'ਤੇ ਨਾਰਾਜ਼ੀ ਹਾਂ, ਮੇਰੇ ਜੰਨਤ ਦੇ ਦਰਵਾਜ਼ੇ ਖੁੱਲ੍ਹੇ ਨੇ, ਜਿੱਥੋਂ ਦਿਲ ਕਰਦਾ ਹੀ ਮੇਰੇ ਜੰਨਤ ਅੰਦਰ ਦਾਖਲ ਹੋ ਜਾ। ਸੁਬਹਾਨ ਅੱਲਾਹ ਸੁਬਹਾਨ ਅੱਲਾਹ। ਆਓ ਲੋਕੋ, ਜਿਹੜੀ ਬਾਤ ਮੈਂ ਅਰਜ਼ ਕਰਨਾ ਚਾਹੁੰਦਾ, ਜਨਾਬ ਸੈਯਦਨਾ ਉਮਰ ਫਾਰੂਕ ਰਜ਼ੀ ਅੱਲਾਹੁ ਤਾਲਾ ਨੂੰ ਅੱਲਾਹ ਪਾਕ ਨੂੰ ਸਵਾਲ ਕਰਿਆ ਕਰਦੇ, ਮਾਲਕੇ ਕਾਇਨਾਤ ਦੇ ਸਾਹਮਣੇ ਸਵਾਲ ਕਰਿਆ ਕਰਦੇ ਕਿ ਅੱਲਾਹ ਉਮਰਜ਼ੁਕਨੀ ਸ਼ਹਾਦਤਨ ਫੀ ਸਬੀਲਿਕਾ ਵਜਅਲ ਮੌਤੀ ਫੀ ਬਲਦਿ ਹਬੀਬਿਕਾ। ਅਰਸ਼ਾਂ ਵਾਲਿਆ ਰੱਬਾ, ਮੌਤ ਤੇ ਆਣੀ ਆਣੀ ਏ, ਇਹ ਮੇਰੇ ਕਰੀਮ ਵਾਲਾ ਮਰਨਾ ਤੇ ਜ਼ਰੂਰ ਏ, ਮੌਤ ਤੇ ਆਣੀ ਆਣੀ ਏ, ਇੱਕ ਵੇਲਾ ਨੇ ਮੌਤ ਨੇ ਛੱਡਣਾ ਨਹੀਂ, ਮੌਤ ਦਾ ਪਿਆਲਾ ਪੀ ਕੇ ਦੁਨੀਆਂ ਦਾ ਇਹ ਮੁਸਾਫਰਖਾਨਾ ਖਾਲੀ ਕਰਕੇ ਜਾਣਾ ਏ। ਅਰਸ਼ਾਂ ਵਾਲਿਆ ਤੇਰੇ ਖਜ਼ਾਨੇ 'ਚ ਕਮੀ ਨਹੀਂ, ਸ਼ਹਾਦਤ ਦੀ ਮੌਤ ਅਤਾ ਕਰ ਦੇ। ਅੱਲਾਹ ਅਕਬਰ ਕਬੀਰਾ, ਇਹ ਮੇਰੇ ਕਰੀਮ ਮੌਲਾ ਸ਼ਹਾਦਤ ਦੀ ਮੌਤ ਅਤਾ ਫਰਮਾ, ਔਰ ਨਬੀ ਪਾਕ ਦੇ ਸ਼ਹਿਰੇ ਮਦੀਨਾ ਅੰਦਰ ਮੌਤ ਅਤਾ ਫਰਮਾ। ਕਿਤਨੀ ਪਿਆਰੀ ਸੋਚ ਜਨਾਬ ਸੈਯਦਨਾ ਉਮਰ ਫਾਰੂਕ ਰਜ਼ੀ ਅੱਲਾਹੁ ਤਾਲਾ ਅਨਹੁ ਦੀ। ਆਓ ਲੋਕ, ਜਿਹੜੀ ਬਾਤ ਮੈਂ ਅਰਜ਼ ਕਰਨਾ ਚਾਹੁੰਦਾ, ਅੱਲਾਹੁ ਅਕਬਰ ਕਬੀਰਾ, ਤੇਰੇ ਮੇਰੇ ਦੁੱਖਾਂ ਦਾ ਇਲਾਜ ਕੀ, ਪਰੇਸ਼ਾਨੀਆਂ ਦਾ ਇਲਾਜ ਕੀ ਏ? ਅੱਲਾਹ ਪਾਕ ਨੂੰ ਯਾਦ ਕਰਿਆ ਕਰ, ਅੱਲਾਹ ਦਾ ਜ਼ਿਕਰ ਕਰਿਆ ਕਰ, ਔਰ ਮਾਲਕੇ ਕਾਇਨਾਤ ਦਾ ਕੁਰਾਨ ਐਲਾਨ ਕਰ ਰਿਹਾ ਹੈ, ਅਲਜ਼ੀਨਾ ਆਮਨੂ ਵਤਤਮਈਨੁ ਕੁਲੂਬੁਹੁਮ ਬਿਜ਼ਿਕਰਿਲਲਾਹ। ਜਿਹੜੇ ਈਮਾਨ ਵਾਲੇ ਨੇ, ਜਿਨ੍ਹਾਂ ਦੇ ਸੀਨੇ 'ਚ ਈਮਾਨ ਦਾ ਨੂਰ, ਈਮਾਨ ਵਾਲੇ ਲੋਕ ਆਪਣੇ ਦਿਲਾਂ ਦੀ ਤਸਕੀਨ ਵਾਸਤੇ, ਆਪਣੇ ਦਿਲਾਂ ਦੇ ਚੈਨ ਕਰਾਰ ਵਾਸਤੇ ਅੱਲਾਹ ਪਾਕ ਦਾ ਜ਼ਿਕਰ ਕਰਦੇ ਨੇ, ਅੱਲਾਹ ਨੂੰ ਯਾਦ ਕਰਦੇ। ਅੱਲਾਹੁ ਅਕਬਰ ਕਬੀਰਾ। ਅੱਜ ਕੋਈ ਕਹਿੰਦਾ ਜਨਾਬ ਜਦੋਂ ਪਰੇਸ਼ਾਨੀਆਂ ਗਾਲਿਬ ਆ ਜਾਂਦੀਆਂ ਮੈਂ ਡਰਾਮਾ ਲਾ ਲੈਂਦਾ, ਕੋਈ ਕਹਿੰਦਾ ਜਦੋਂ ਦਿਲ ਪਰੇਸ਼ਾਨ ਹੁੰਦਾ ਹੈ ਮੈਂ ਸ਼ੀਸ਼ੀ ਪੀ ਲੈਂਦਾ, ਕੋਈ ਕਹਿੰਦਾ ਜਦੋਂ ਦਿਲ ਪਰੇਸ਼ਾਨ ਹੁੰਦਾ ਹੈ ਮੈਂ ਫਿਲਮ ਲਾ ਲੈਂਦਾ, ਹਾਏ ਹਾਏ ਅੱਲਾਹ ਮੇਰੀ ਤੌਬਾ। ਨਾਓ ਮੁਸਲਮਾਨਾਂ, ਅੱਲਾਹ ਪਾਕ ਨੇ ਤੇਰੇ ਰੂਹ ਦੀ ਗਜ਼ਾ, ਤੇਰੇ ਦੁੱਖਾਂ ਦਾ ਇਲਾਜ ਇਹਨਾਂ ਗਾਣਿਆਂ ਡਰਾਮਿਆਂ ਨੂੰ ਨਹੀਂ ਬਣਾਇਆ, ਅੱਲਾਹ ਪਾਕ ਨੇ ਤੇਰੇ ਮੇਰੇ ਦੁੱਖਾਂ ਦਾ ਇਲਾਜ ਅੱਲਾਹ ਪਾਕ ਨੇ ਬਣਾਇਆ, ਜ਼ਿਕਰੇ ਰਹਿਮਾਨ ਨੂੰ ਬਣਾਇਆ, ਅਰਸ਼ ਵਾਲੇ ਨੇ ਸੋਹਣੇ ਕੁਰਾਨ ਨੂੰ ਬਣਾਇਆ। ਤਾਂ ਤਾਂ ਮੈਂ ਪਿਆਰ ਨਾਲ ਕਹਿਣਾ ਚਾਹਾਂਗਾ, ਇਹ ਜ਼ਿਕਰ ਅੱਲਾਹ ਦਾ ਬੜਾ ਨਿਰਾਲਾ। ਖੁਸ਼ ਹੋ ਕੇ ਕਹੋ ਸੁਭਾਨ ਅੱਲਾਹ, ਇਹ ਸੁਭਾਨ ਅੱਲਾਹ ਵੀ ਅੱਲਾਹ ਦਾ ਜ਼ਿਕਰ ਹੈ। ਜ਼ਿਕਰ ਅੱਲਾਹ ਦਾ ਬੜਾ ਨਿਰਾਲਾ, ਬੋਲੋ ਜ਼ਿਕਰ ਅੱਲਾਹ ਦਾ ਬੜਾ ਨਿਰਾਲਾ, ਟੁੱਟਿਆ ਦਿਲਾਂ ਨੂੰ ਜੋੜਨ ਵਾਲਾ, ਜ਼ਖਮੀ ਦਿਲਾਂ ਨੂੰ ਜੋੜਨ ਵਾਲਾ। ਜਿਹੜੀ ਮਾਂ ਦਾ ਜਵਾਨ ਪੁੱਤਰ ਫੌਤ ਹੋ ਜਾਏ ਉਸ ਮਾਂ ਦਾ ਦਿਲ ਟੁੱਟਿਆ ਟੁੱਟਿਆ ਜ਼ਖਮੀ ਜ਼ਖਮੀ ਹੁੰਦਾ ਹੈ, ਜਿਹੜੇ ਬੁੱਢੜੇ ਬਾਪ ਦਾ ਜਵਾਨ ਪੁੱਤਰ ਫੌਤ ਹੋ ਜਾਏ ਉਹਦਾ ਦਿਲ ਟੁੱਟਿਆ ਟੁੱਟਿਆ ਅਤੇ ਜ਼ਖਮੀ ਜ਼ਖਮੀ ਹੁੰਦਾ ਹੈ। ਮੁਸਲਮਾਨਾਂ, ਅੱਲਾਹੁ ਅਕਬਰ ਕਬੀਰਾ, ਜਿਨ੍ਹਾਂ ਬੱਚਿਆਂ ਦੀ ਮਾਂ ਛੱਡ ਜਾਏ ਬਾਪ ਟੁੱਟ ਜਾਏ, ਉਹਨਾਂ ਬੱਚਿਆਂ ਦਾ ਦਿਲ ਟੁੱਟਿਆ ਟੁੱਟਿਆ ਜ਼ਖਮੀ ਜ਼ਖਮੀ ਹੁੰਦਾ ਹੈ। ਇਹਨਾਂ ਜ਼ਖਮੀ ਦਿਲਾਂ ਦਾ ਦਾਰੂ ਕੀ ਹੈ? ਜ਼ਿਕਰ ਅੱਲਾਹ ਦਾ ਬੜਾ ਨਿਰਾਲਾ। ਅੱਲਾਹੁ ਅਕਬਰ ਕਬੀਰਾ, ਟੁੱਟਿਆ ਦਿਲਾਂ ਨੂੰ ਜੋੜਨ ਵਾਲਾ ਤੂੰ ਜ਼ਿਕਰ ਤੇ ਮੋਤੀ, ਓਏ ਰੋਲ ਬੰਦਿਆ ਬਸ ਅੱਲਾਹ ਹੀ ਅੱਲਾਹ ਬੋਲ, ਬੜੇ ਬੜੇ ਇੱਥੇ ਫੇਰਾ ਪਾ ਗਏ, ਦੌਲਤਾਂ ਵਾਲੇ ਮੁਰੱਬਿਆਂ ਵਾਲੇ ਜਗੀਰਾਂ ਵਾਲੇ ਬੜੇ ਬੜੇ ਇੱਥੇ ਫੇਰਾ ਪਾ ਗਏ, ਆਖਰ ਨੂੰ ਵਿੱਚ ਖੌਕ ਸਮਾ ਗਏ, ਸਭ ਬਿਸਤਰ ਕਰ ਗਏ ਇੱਥੋਂ ਗੋਲ ਬੰਦਿਆ ਅੱਲਾਹ ਹੀ ਅੱਲਾਹ ਬੋਲ। ਅੱਲਾਹੁ ਅਕਬਰ ਕਬੀਰਾ, ਇੱਕ ਬਾਤ ਯਾਦ ਰੱਖਣਾ, ਵਿੱਚ ਕਬਰ ਦੇ
ਬੜਾ ਅੰਧੇ, ਦੁਆ ਕਰ ਅੱਲਾ ਨੂਰ ਵਾਲੀ ਕਬਰ ਨਸੀਬ ਫਰਮਾਏ। ਵਿੱਚ ਕਬਰ ਦੇ ਬੜਾ ਅੰਧੇਰਾ, ਸਾਥੀ ਉੱਥੇ ਕੋਈ ਨਹੀਂ ਓ ਤੇਰਾ, ਕੋ ਕਬਰ ਦਾ ਸਾਥੀ ਅੱਜ ਟੋਲ ਬੰਦਿਆ ਅੱਲਾ ਹੀ ਅੱਲਾ ਬੋਲ। ਕਬਰ ਦਾ ਸਾਥੀ ਮਾਮਿਆਂ ਚਾਚਿਆਂ ਨਹੀਂ ਬਣਨਾ, ਕਬਰ ਦਾ ਸਾਥੀ ਸਹੁਰਿਆਂ ਸਾਲਿਆਂ ਨਹੀਂ ਬਣਨਾ, ਕਬਰ ਦਾ ਸਾਥੀ ਸਜਣਾ ਅਤੇ ਬੇਲੀਆਂ ਅਤੇ ਖਜ਼ਰਾ ਨਹੀਂ ਬਣਨਾ, ਕਬਰ ਦਾ ਸਾਥੀ ਬਣਨਾ ਤੇਰੀ ਨਮਾਜ਼ ਨੇ ਬਣਨਾ ਹੈ, ਕਬਰ ਦਾ ਸਾਥੀ ਬਣਨਾ ਅਤੇ ਅੱਲਾ ਦੇ ਕੁਰਾਨ ਨੇ ਬਣਨਾ। ਅੱਲਾਹੁ ਅਕਬਰ ਕਬੀਰਾ। ਆਓ ਲੋਕੋ, ਅਰਜ਼ ਕਰਨਾ ਚਾਹਨਾ, ਤੇਰੇ ਮੇਰੇ ਦੁੱਖਾਂ ਦਾ ਇਲਾਜ ਕੀ ਏ, ਤੇਰੀ ਮੇਰੀ ਟੈਨਸ਼ਨ ਦਾ ਇਲਾਜ ਕੀ, ਪਰੇਸ਼ਾਨੀ ਦਾ ਇਲਾਜ ਕੀ ਏ? ਮਾਲਕੇ ਕਾਇਨਾਤ ਦਾ ਕੁਰਾਨ ਐਲਾਨ ਕਰ ਰਿਹਾ ਏ, ਅਲਾ ਬਿਜ਼ਿਕਰਿਲਾਹੀ ਤਤਮਈਨੁਲ ਕੁਲੂਬ। ਖਬਰਦਾਰ ਖਬਰਦਾਰ, ਦਿਲਾਂ ਨੂੰ ਚੈਨ ਅੱਲਾ ਪਾਕ ਦੇ ਜ਼ਿਕਰ ਨਾਲ ਮਿਲਦਾ ਏ, ਦਿਲਾਂ ਨੂੰ ਤਸਕੀਨ ਅੱਲਾ ਪਾਕ ਦੇ ਜ਼ਿਕਰ ਨਾਲ ਮਿਲਦੀ ਏ। ਅੱਲਾਹੁ ਅਕਬਰ ਕਬੀਰਾ। ਆਉਣ ਵਾਲੀ ਆਈ, ਮੇਰੇ ਪਾਕ ਨਬੀ ਸੱਲੱਲਾਹੁ ਅਲੈਹਿ ਵਸੱਲਮ ਕੋਲ ਆਈ। ਮੇਰੇ ਭਾਈਓ, ਮੇਰੀ ਬਹਿਨੋ, ਤਵੱਜੋ ਨਾਲ ਸੁਣਨਾ ਜ਼ਰਾ। ਆਉਣ ਵਾਲੀ ਮੇਰੇ ਪਾਕ ਨਬੀ ਅਲੈਹਿ ਸਲਾਮ ਕੋਲ ਆਈਏ। ਇਹ ਕੌਣ ਏ? ਬੀਬੀ ਉਮੇ ਸਲਮਾ ਏ ਰਜ਼ੀ ਅੱਲਾਹੁ ਤਾਲਾ। ਖਾਮਦ ਸ਼ਹੀਦ ਹੋ ਗਿਆ, ਅੱਲਾਹ ਕੋਲ ਚਲਾ ਗਿਆ ਏ, ਬੱਚੇ ਯਤੀਮ ਹੋ ਗਏ, ਬੜੀ ਪਰੇਸ਼ਾਨ ਹੋਈ, ਬੜੀ ਦੁਖੀਆਰੀ ਹੋਈ। ਅੱਲਾਹ ਦੇ ਮਹਬੂਬ ਕੋਲ ਆਈ, ਇਹਨਾਂ ਆ ਕੇ ਨਬੀ ਪਾਕ ਨੂੰ ਅਰਜ਼ਾਂ ਕਰਦੀ, ਯਾ ਰਸੂਲ ਅੱਲਾਹ ਸੱਲੱਲਾਹੁ ਅਲੈਹਿ ਵਸੱਲਮ, ਅੱਲਾਹ ਦੇ ਮਹਬੂਬ ਜੀ, ਮੈਂ ਬੜੀ ਪਰੇਸ਼ਾਨ ਹਾਂ, ਮੈਂ ਬੜੀ ਦੁਖੀਆਰੀ ਹਾਂ, ਮੇਰੇ ਸਿਰ ਦਾ ਤਾਜ ਅਬੂ ਸਲਮਾ ਅੱਲਾਹ ਕੋਲ ਚਲਾ ਗਿਆ, ਸ਼ਹੀਦ ਹੋ ਗਿਆ ਏ, ਛੋਟੇ ਛੋਟੇ ਬੱਚੇ ਕਮਾਉਣ ਵਾਲਾ ਕੋਈ ਨਹੀਂ। ਆਕਾ ਜੀ, ਅਤੇ ਮੈਨੂੰ ਵੀ ਪਤਾ ਏ, ਬੰਦੇ ਦੁਨੀਆਂ 'ਤੇ ਆਉਂਦੇ ਵੀ ਰਹਿੰਦੇ, ਬੰਦੇ ਦੁਨੀਆਂ ਤੋਂ ਜਾਂਦੇ ਵੀ ਰਹਿੰਦੇ। ਆਕਾ ਜੀ, ਅਸਲ ਗੱਲ ਏ ਵੇ, ਜਦੋਂ ਦੀ ਮੇਰੀ ਸ਼ਾਦੀ ਹੋਈ ਅਬੂ ਸਲਮਾ ਨਾਲ, ਕਦੇ ਕੋਈ ਨਚਾਕੀ ਵਾਲਾ ਮਾਮਲਾ ਨਹੀਂ ਸੀ ਬਣਿਆ, ਕਦੇ ਕੋਈ ਲੜਾਈ ਝਗੜੇ ਦਾ ਮਾਮਲਾ ਨਾ ਬਣਿਆ। ਉਹ ਮੇਰਾ ਖਿਆਲ ਰੱਖਦੇ, ਮੈਂ ਉਹਨਾਂ ਦਾ ਖਿਆਲ ਕਰਦੀ, ਉਹ ਮੇਰਾ ਅਹਿਸਾਸ ਕਰਦੇ, ਮੈਂ ਉਹਨਾਂ ਦਾ ਅਹਿਸਾਸ ਕਰਦੀ। ਆਕਾ ਜੀ, ਕਦੇ ਕੋਈ ਨਚਾਕੀ ਵਾਲਾ ਮਾਮਲਾ ਨਹੀਂ ਬਣਿਆ। ਅੱਲਾਹੁ ਅਕਬਰ ਕਬੀਰਾ। ਅੱਲਾਹ ਦੇ ਮਹਬੂਬ ਜੀ, ਜਦੋਂ ਦਾ ਖਾਮਦ ਟੁਰ ਗਿਆ ਹੈ, ਬੇਚੈਨੀਆਂ ਨਹੀਂ ਜਾਂਦੀਆਂ, ਪਰੇਸ਼ਾਨੀਆਂ ਨਹੀਂ ਜਾਂਦੀਆਂ। ਅੱਲਾਹੁ ਅੱਲਾਹ ਅੱਲਾਹ, ਆਪਣੇ ਫਰਮਾ ਉਮੇ ਸਲਮਾ ਦੁਆ ਪੜਿਆ ਕਰ, ਅੱਲਾਹ ਤੇਰੇ ਦੁੱਖ ਦੂਰ ਕਰ ਦੇਗਾ, ਅੱਲਾਹ ਤੇਰੀਆਂ ਪਰੇਸ਼ਾਨੀਆਂ ਦੂਰ ਕਰ ਦੇਗਾ। ਮੇਰੇ ਪਾਕ ਨਬੀ ਸੱਲੱਲਾਹੁ ਅਲੈਹਿ ਵਸੱਲਮ ਦੀ ਦੱਸੀ ਦੁਆ ਯਾਦ ਕਰ ਲੈਂਦੀ ਏ ਔਰ ਪੜ੍ਹਨਾ ਸ਼ੁਰੂ ਕਰ ਦਿੰਦੀ ਏ। ਅੱਲਾਹੁਮਾ ਜੁਰਨੀ ਫੀ ਮੁਸੀਬਤੀ ਵਖਲੁਫ ਲੀ ਖੈਰਮ ਮਿਨਹਾ। ਮੇਰੇ ਸੱਚੇ ਮੌਲਾ, ਬੜੀ ਪਰੇਸ਼ਾਨੀ ਆ ਗਈ, ਅੱਲਾ ਬੜਾ ਵੱਡਾ ਦੁੱਖ ਆਉਣ ਪਿਆ ਏ, ਇਹ ਮੇਰੇ ਕਰੀਮ ਮੌਲਾ, ਮੈਂ ਕਿਹੜੇ ਦਰਵਾਜ਼ੇ ਦੁੱਖੜਾ ਸੁਣਾਉਣ ਜਾਵਾਂ, ਅੱਲਾ ਮੈਂ ਕਿਹਦੇ ਕੋਲ ਫਰਿਆਦ ਲੈ ਕੇ ਜਾਵਾਂ। ਅੱਲਾ ਮੇਰਾ ਈਮਾਨ ਏ, ਤੇਰੇ ਬਗੈਰ ਕੋਈ ਦੁੱਖ ਟਾਲਣੇ ਵਾਲਾ ਨਹੀਂ, ਅੱਲਾ ਮੇਰਾ ਯਕੀਨ ਏ, ਤੇਰੇ ਬਗੈਰ ਕੋਈ ਪਰੇਸ਼ਾਨੀਆਂ ਦੂਰ ਕਰਨ ਵਾਲਾ ਨਹੀਂ। ਅੱਲਾ ਅੱਲਾ ਅੱਲਾ, ਅੱਲਾਹੁਮਾ ਅਜੁਰਨੀ ਫੀ ਮੁਸੀਬਤੀ ਵਖਲੁਫ ਲੀ ਖੈਰਮ ਮਿਨਹਾ। ਅੱਲਾ ਜੀ, ਇਹ ਬੜੀ ਵੱਡੀ ਪਰੇਸ਼ਾਨੀ ਆਣ ਪਈ ਏ, ਅੱਲਾ ਇਸ ਮੁਸੀਬਤ ਤੋਂ ਨਜਾਤ ਅਤਾ ਫਰਮਾ, ਅੱਲਾ ਸਬਰ ਅਤਾ ਫਰਮਾ, ਜਰਾ ਅਤਾ ਫਰਮਾ। ਇਹ ਮੇਰੇ ਸੱਚੇ ਮੌਲਾ, ਇਹਦਾ ਨੇਮਲ ਬਦਲ ਕੋਈ ਚੰਗਾ ਅਦਾ ਕਰ ਦੇ, ਅੱਲਾ ਕੋਈ ਨੇਮਲ ਬਦਲ ਸੋਹਣਾ ਅਦਾ ਕਰ ਦੇ। ਅੱਲਾ ਅਕਬਰ ਕਬੀਰਾ। ਨਾਲੇ ਅੱਲਾ ਜ਼ੁਲ ਜਲਾਲ ਕੋਲੋਂ ਮੰਗਦੀਆਂ ਨੇ, ਵਖਲੁਫ ਲੀ ਖੈਰਮ ਮਿਨਹਾ। ਬੀਬੀ ਉਮੇ ਸਲਮਾ ਨਾਲੇ ਅੱਲਾ ਕੋਲੋਂ ਮੰਗਦੀਆਂ, ਨਾਲੇ ਸੋਚਦੀਆਂ, ਅਬੂ ਸਲਮਾ ਤੋਂ ਬਿਹਤਰ ਕੌਣ ਹੋਏਗਾ, ਅਬੂ ਸਲਮਾ ਤੋਂ ਚੰਗਾ ਕੌਣ ਹੋਏਗਾ। ਉਹਦਾ ਤੇ ਅੱਲਾ ਪਾਕ ਨੇ ਅਖਲਾਕ ਹੀ ਵੱਖਰਾ ਬਣਾਇਆ, ਉਹਦਾ ਤੇ ਅੱਲਾ ਪਾਕ ਨੇ ਕਿਰਦਾਰ ਹੀ ਵੱਖਰਾ ਬਣਾਇਆ, ਉਹਦੀ ਤੇ ਅੱਲਾ ਪਾਕ ਨੇ ਤਬੀਅਤ ਹੀ ਨਿਰਾਲੀ ਬਣਾਈ। ਅੱਲਾਹੁ ਅਕਬਰ ਕਬੀਰਾ। ਨਾਲੇ ਪੜ੍ਹਦੀਆਂ, ਨਾਲੇ ਸੋਚਦੀਆਂ ਨੇ, ਅਬੂ ਸਲਮਾ ਤੋਂ ਬਿਹਤਰ ਕੌਣ ਹੋਏਗਾ। ਅੱਲਾ ਪਾਕ ਨੇ ਕੁਦਰਤ ਦੇ ਕਾਗਜ਼ਾਂ 'ਤੇ ਫੈਸਲਾ ਕਰ ਛੱਡਿਆ ਹੈ, ਮੇਰੀ ਬੰਦੀ ਤੂੰ ਤੇ ਸੋਚ ਨਹੀਂ ਅਬੂ ਸਲਮਾ ਤੋਂ ਬਿਹਤਰ ਕੌਣ ਹੋਏਗਾ। ਹੁਣ ਮੈਂ ਤੈਨੂੰ ਉਹਦੀ ਇੱਜ਼ਤ ਅਤੇ ਆਬਰੂ ਬਣਾਉਣ ਵਾਲਾ, ਜਿਹਦੇ ਜੈਸਾ ਪੂਰੀ ਕਾਇਨਾਤ ਅੰਦਰ ਮੈਂ ਪੈਦਾ ਹੀ ਕੋਈ ਨਹੀਂ ਫਰਮਾਇਆ। ਹੁਣ ਮੈਂ ਤੈਨੂੰ ਉਹਦੇ ਨਾਲ ਤੇਰੀ ਜ਼ਿੰਦਗੀ ਵਿਵਸਥਾ ਕਰ ਦਿਆਂਗਾ, ਜਿਹਦੇ ਜੈਸਾ ਮੈਂ ਪੂਰੀ ਕਾਇਨਾਤ ਅੰਦਰ ਕੋਈ ਨਹੀਂ ਬਣਾਇਆ। ਸਾਰੀ ਔਲਾਦ ਆਦਮ ਤੋਂ ਜਿਹਨੂੰ ਮੈਂ ਆਲਾ ਬਣਾਇਆ, ਉਹ ਕੌਣ ਏ? ਜਿਹਦੇ ਹੁਸਨ 'ਤੇ ਰੱਬ ਵੀ ਨਾਜ਼ ਕਰੇ। ਫਿਰ ਕਹੋ ਸੁਭਾਨ ਅੱਲਾ। ਇਸ ਮਹੱਲੇ 'ਚ ਆਵਾਜ਼ ਨਹੀਂ ਆਈ, ਉੱਚੀ ਕਹੋ ਸੁਭਾਨ ਅੱਲਾ।
اللہ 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 پاک نے ام سلمہ نو کیڑا لال عطا فرمایا جی دے حسن تے رب وی ناز کرے او دے نال کیڑا پرواز کرے تاہا یاسین مسمل دے تاہا یاسین مسمل دے پا رب کل لقب تے شان آیا کائنات دا سونا امام آیا کائنات دا بن کے امام آیا جید حسن دی جگ وچ تم پہ گئی سارے نبیان دا سلطان آیا کائنات دا سونا امام آیا کون امام آیا ود حوصلے کل کمزوران دے ٹوٹ زور گئے شاہ زوران دے سونا دکھیاں نو گل لان آیا سونا دکھیاں نو گل لان آیا کائنات دا سونا امام آیا گوانڈی چنگا وے گوانڈی تعریف کردا اے شاگرد لے کو وے استاد تعریف کردا اے استاد محنتی ہوئے شاگرد تعریف کردا اے بیٹا لائے کو وے باپ تعریف کردا اے جوائی چنگا وے سورا تعریف کردا اے مسلماناں نو چنگی ہوئے سس تعریف کر دیے اللہ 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 حضرات وجو فرماؤ ذرا بیٹا چنگا وے باپ تعریف کردا اے بھرا چنگا ہوئے بھن تعریف کر دیے میں او دیاں تعریفاں کر رہا جیدیاں جہان تعریفاں کر دے جیدیاں عرشاں تے رحمان تعریفاں کر دے جیدیاں جگ وی تعریفاں کر دے جیدیاں رب وی تعریفاں کر دے او کون ہے جیدے بارے اللہ پاک دا قرآن اعلان کر رہا ہے وما ارسلناک الا رحمت للعالمین میں صدقے جاواں قربان جاواں بی بی ام سلمہ اللہ پاک کولوں منگدی آ رہی ہاں سارے بولو کدے کولوں منگدی آ رہی ہاں میرے ویرو سانو کدے کولوں منگنا چاہیے ہے میری بہنوں کدے کولوں منگنا چاہیے ہے اللہ تو منگنا چاہیے ہے اللہ کلے تو منگنا چاہیے ہے ادھر ادھر نہ چولیاں پھیلایا کرو سچے رب دے سامنے دکھڑے سنایا کرو اس مالک کولوں منگیا کرو اللہ اکبر کبیرہ منگدیاں رہی ہیں اللہ ذل جلال کولوں منگدیاں رہی ہیں حضرات وجو فرماؤ ذرا اس مالک کولوں یقین کامل نال منگیا کر تینوں مینوں منگنا نہیں آتا وہ تے عطا کردا آ رہے پوری کائنات نوں عطا کر رہے منگیا کر کیوں منگیا کر آجزی نال منگیا کر تواضع نال منگیا کر یقین کامل نال منگیا کر اللہ الصمد اچھی شان والیا تھکے تھکے لگ دے ہو اللہ الصمد اچھی شان والیا تو کر دے کرم دو جہان والیا اس مالک تو منگیا کر بی بی ام سلمہ منگ دیا رہی ہیں ایک ویلا آیا مالک کائنات نے اپنے آخری نبی دی عزت آبرو بنا چھڑے آئے اللہ پاک نے اپنے کملی والے دی بیوی بنا چھڑے آئے اعلان کر چھڑے آئے میری بندی تو تے سوچنی ہے ابو سلمہ تو بہتر کون ہوئے گا اللہ اکبر کبیرہ لے میں تیرے تج کرم کمان لگا آج تو بعد ام المومنین تیری کنیت نام ہوئے گا ام سلمہ تیری کنیت نام ہوئے گا ام المومنین تیرا منصب تے مقام ہوئے گا اللہ پاک دا ذکر کیتا ہے مالک دا ذکر چھڑیا ہے مالک کائنات نے دکھڑے دور کر دیتے آمینہ دلال دی عزت آبرو بنایا اللہ پاک نے کل کائنات دے سردار دی بیوی بنا چھڑیا ہے کدوں جدوں مالک دا ذکر چھڑیا قرآن اعلان کر رہا ہے اللہ بے ذکر اللہ تطمئن القلوب تیریاں میریاں پریشانیاں دا علاج اللہ دا ذکر تیرے میرے دکھاں دا علاج اللہ دا ذکر ہے اے تے ام سلمہ اینا ایک نبی تے بڑا وڈا دکھا ہے ایک نبی تے بہت بڑا صدمہ آن پہنچیا ہے اللہ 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 اے نبی کون ہے جناب یعقوب علیہ السلام نے جنہ دا لال گم ہو گیا جنہ دا فرزند گم ہو گیا کیویں گم ہویا لمبی بعد پڑا لے گئے سیر دے بہانے شکار دے بہانے لے گئے آ کے ابا جان نو کہندے ابو جی تیرے پتر نو بگیاڑا کھا لیا ہے یوسف نو بگیاڑا کھا لیا ہے اللہ اکبر کبھی جناب یوسف علیہ السلام تو جناب یعقوب علیہ السلام دے دل تے چوٹ لگی فرمایا کا
ਵਾਲਾ ਬਲ ਸਹੂਲਤ ਲਕੁਮ ਅਨਫੁਸੁਕੁਮ ਅਮਰਾ ਫਸਬਰੁਲ ਜਮੀਲ ਫਸਬਰੁਲ ਜਮੀਲ ਵੱਲਾਹੁਲ ਮੁਸਤਾਨੁ ਅਲਾ ਮਾ ਤਸਿਫੂਨ ਕੁਰਤਾ ਵੇਖਿਆ ਖੂਨ ਵਾਲਾ ਅੱਖੀਆਂ ਤੇ ਲਾਇਆ ਗਸ਼ੀਆਂ ਤਾਰੀ ਹੋ ਗਈਆਂ ਹੋਸ਼ ਆਇਆ ਉਹ ਮੇਰੇ ਉਹ ਬੱਚਿਓ ਮੈਨੂੰ ਕੁਰਤਾ ਦਿਖਾਓ ਮੇਰੇ ਸ਼ਹਿਜ਼ਾਦੇ ਯੂਸਫ ਦਾ ਕੁਰਤਾ ਖੋਲਿਆ ਵੇਖਾਂ ਤਾਂ ਸਹੀ ਦੰਦ ਕਿੱਥੇ ਵੱਜੇ ਨਾਖਨ ਕਿੱਥੇ ਕਿੱਥੇ ਮਾਰੇ ਜਦੋਂ ਵੇਖਿਆ ਦੰਦਾਂ ਦੇ ਨਿਸ਼ਾਨ ਨਾਖਨਾਂ ਦੇ ਨਿਸ਼ਾਨ ਪੰਜਿਆਂ ਦੇ ਨਿਸ਼ਾਨ ਕੋਈ ਨਹੀਂ ਤੁਸੀਂ ਕਹੋ ਬਗਿਆੜਾ ਖਾਦਾ ਮੇਰਾ ਯੂਸਫ ਬਦਰ ਮੁਨੀਰਾਂ ਇਹ ਕੁਰਤਾ ਕਿਵੇਂ ਰਿਹਾ ਓਏ ਸਲਾਮਤ ਇਹ ਕਿਉਂ ਲਾ ਹੋ ਗਿਆ ਲੀਰਾਂ ਕਿਆ ਤੁਹਾਡੇ ਨਾਲੋਂ ਬਗਿਆੜ ਜੰਗਲ ਦਾ ਨਿਕਲਿਆ ਅਜਬ ਨਿਆਰਾ ਕੁਰਤੇ ਦਾ ਬੇਅਦਬ ਨਾ ਹੋਇਆ ਤੇ ਮੇਰਾ ਯੂਸਫ ਖਾ ਗਿਆ ਸਾਰਾ ਪੁੱਤਰੋ ਕਿੰਜ ਦੀਆਂ ਕਹਾਣੀਆਂ ਸੁਣਾ ਰਹੇ ਹੋ ਕੁਰਤੇ ਤੇ ਦੰਦਾਂ ਦਾ ਨਿਸ਼ਾਨ ਕੋਈ ਨਹੀਂ ਨੌਵਾਂ ਦਾ ਨਿਸ਼ਾਨ ਕੋਈ ਨਹੀਂ ਮੇਰਾ ਸਾਰਾ ਯੂਸਫ ਖਾ ਗਿਆ ਹੈ ਕੁਰਤਾ ਫਟਣ ਨਹੀਂ ਦਿੱਤਾ ਕੁਰਤੇ ਤੇ ਨਿਸ਼ਾਨ ਕੋਈ ਨਹੀਂ ਕਾਲ ਬਲ ਸਵਲਤ ਲਕੁਮ ਅਨਫੁਸੁਕੁਮ ਅਮਰਲ ਫਸਬਰੁਲ ਜਮੀਲ ਲੱਗਦਾ ਬੇਟੇ ਉਹ ਕੋਈ ਕਾਰਵਾਈ ਕਰਾਇਓ ਕੋਈ ਚਾਲ ਚੱਲਾਇਓ ਅੱਛਾ ਫਿਰ ਸਬਰ ਹੀ ਭਲਾ ਏ ਮੇਰਾ ਰੱਬ 'ਤੇ ਯਕੀਨ ਏ ਮੈਂ ਸਬਰ ਕਰਾਂਗਾ ਇਸ ਮਾਮਲੇ 'ਤੇ ਅੱਲਾਹ ਕੋਲੋਂ ਮਦਦ ਮੰਗਾ ਅੱਲਾਹ ਕੋਲੋਂ ਮਦਦ ਮੰਗਾਂਗਾ ਅੱਲਾਹ ਅਕਬਰ ਕਬੀਰਾ ਹਜ਼ਰਾਤ ਗ੍ਰਾਮੀ ਇੰਨੀ ਪਰੇਸ਼ਾਨੀ ਆਈ ਇੰਨਾ ਬੜਾ ਦੁੱਖ ਆਇਆ ਅੱਲਾਹ ਪਾਕ ਦਾ ਕੁਰਾਨ ਕਹਿੰਦਾ ਲੋਕੋ ਨਬੀ ਦਾ ਲਾਲ ਗੁੰਮ ਹੋ ਗਿਆ ਅੱਖੀਆਂ ਤੋਂ ਜੁਦਾ ਹੋ ਗਿਆ ਇਹ ਇਤਨਾ ਰੋਏ ਜਨਾਬ ਯਾਕੂਬ ਅਲੈਹਿਸ ਸਲਾਮ ਇਤਨਾ ਰੋਏ ਸ਼ਾਇਦ ਅੱਲਾਹ ਦੀ ਜ਼ਮੀਨ 'ਤੇ ਕੋਈ ਨਾ ਰੋਇਆ ਹੈ ਯਾ ਅੱਲਾਹ ਕਿੰਨਾ ਰੋਏ ਤੇਰੇ ਯਾਕੂਬ ਮਾਲਕੇ ਕਿਬਰੀਆ ਫਰਮਾਉਂਦੇ ਵਬ ਯੱਜ਼ਤ ਆਈਨਾ ਵਬ ਯੱਜ਼ਤ ਆਈਨਾ ਹੋ ਮਿਨਲ ਹੁਜ਼ਨੀ ਵਾਹੂ ਕਜ਼ੀਮ ਰੋ ਰੋ ਕੇ ਅੱਖੀਆਂ ਦੀ ਬਿਨਾਈ ਚਲੀ ਗਈ ਅੱਖੀਆਂ ਦਾ ਨੂਰ ਚਲਾ ਗਿਆ ਇਤਨਾ ਰੋਏ ਰੋ ਰੋ ਕੇ ਅੱਖੀਆਂ ਦਾ ਨੂਰ ਚਲਾ ਗਿਆ ਅੱਲਾਹ ਅਕਬਰ ਕਬੀਰਾ ਸਿਆਣੇ ਕਹਿੰਦੇ ਹੱਥੀਂ ਦਫਨ ਓਏ ਜਿਨਾਂ ਨੂੰ ਕਰੀਏ ਤੇ ਲੱਥੀ ਆਸ ਤਿਨਾਂ ਦੀ ਤੇ ਵਿਛੜ ਗਿਆ ਦੀ ਯਾਦ ਹਮੇਸ਼ਾ ਵਿਛੜ ਗਿਆ ਦੀ ਹੈ ਯਾਦ ਹਮੇਸ਼ਾ ਤੇ ਪਲ ਪਲ ਰਵੇ ਸਤਾਂਦੀ ਅੱਲਾਹ ਅਕਬਰ ਕਬੀਰਾ ਰੋ ਰੋ ਕੇ ਅੱਖੀਆਂ ਦੀ ਬਿਨਾਈ ਚਲੀ ਗਈ ਆਖਰ ਇੱਕ ਵੇਲਾ ਆਇਆ ਇਹਨਾਂ ਮੁਸਲਮਾਨਾਂ ਹਾਲੇ ਯੂਸਫ ਅਲੈਹਿਸਲਾਮ ਦੀਆਂ ਤਲਾਸ਼ਾਂ ਜਾ ਰਹੀ ਯੂਸਫ ਅਲੈਹਿਸਲਾਮ ਦਾ ਪਤਾ ਨਹੀਂ ਪਿਆ ਮਿਲਦਾ ਅੱਲਾਹ ਅਕਬਰ ਕਬੀਰਾ ਉਹ ਵੇਲਾ ਵੀ ਆਇਆ ਦੂਸਰਾ ਲਾਲ ਵੀ ਗੁੰਮ ਕਰ ਬੈਠੇ ਦੂਸਰਾ ਕਿਹੜਾ ਆਤ ਲੰਬੀ ਹੈ ਜਨਾਬ ਯੂਸਫ ਅਲੈਹਿਸਲਾਮ ਨੂੰ ਅੱਲਾਹ ਨੇ ਬਾਦਸ਼ਾਹ ਬਣਾ ਛੱਡਿਆ ਗੱਲਾਂ ਤਕਸੀਮ ਕਰ ਰਹੇ ਨੇ ਭਰਾ ਗੱਲਾਂ ਲੈਣ ਆਏ ਬੜੀ ਖਿਦਮਤ ਕੀਤੀ ਰਾਸ ਨਹੀਂ ਖੋਲਿਆ ਕਹਿੰਦੇ ਅਗਲੀ ਵਾਰ ਆਓ ਛੋਟੇ ਭਰਾ ਨੂੰ ਨਾਲ ਲਿਆਉਣਾ ਇੱਕ ਬੰਦੇ ਦਾ ਰਾਸ਼ਨ ਜ਼ਿਆਦਾ ਦਿਆਂਗਾ ਅਗਲੀ ਵਾਰ ਬਿਨਿਆਮੀਨ ਨੂੰ ਨਾਲ ਲੈ ਕੇ ਆਏ ਅੱਲਾਹ ਅਕਬਰ ਕਬੀਰਾ ਬਿਨਿਆਮੀਨ ਨੂੰ ਸਾਈਡ 'ਤੇ ਲੈ ਗਏ ਦੂਰ ਲੈ ਗਏ ਜਾ ਕੇ ਕਹਿਣ ਲੱਗੇ ਸੋਹਣਿਆ ਕਿੰਨਾ ਨਾ ਲਾਏ ਜੀ ਭਰਾਵਾਂ ਨਾਲ ਆਇਆ ਸੱਕੇ ਭਰਾ ਨੇ ਦਿਲ ਟੁੱਟ ਗਿਆ ਅੱਖਾਂ 'ਚ ਹੰਸੂ ਆ ਗਏ ਕੀ ਗੱਲ ਰੋਈ ਪਿਆ ਵਿਛੜਿਆ ਵੀਰ ਯਾਦ ਆ ਗਿਆ ਸੋਹਣਾ ਭਰਾ ਯਾਦ ਆ ਗਿਆ ਹੈ ਕਿਹੜਾ ਇਹ ਭਰਾ ਨਹੀਂ
ਇਹ ਵੀ ਪਾਈ ਨੇ ਇਹਨਾਂ ਦੀ ਮਾਂ ਔਰ ਇਹ ਮੇਰੀ ਮਾਂ ਔਰ ਇੱਕ ਮੇਰਾ ਸੱਕਾ ਭਰਾ ਮਾਂ ਜੰਮਿਆ ਵੀਰ ਸੀ ਜਿਹਦਾ ਨਾਮ ਯੂਸਫ ਇਹਨਾਂ ਭਰਾਵਾਂ ਨਾਲ ਸ਼ਹਿਰ ਨੂੰ ਗਿਆ ਇਹਨਾਂ ਭਰਾਵਾਂ ਦੇ ਬਕੌਲ ਬਗਿਆੜਾਂ ਖਾ ਲਏ ਅੱਜ ਤੱਕ ਮੇਰਾ ਵੀਰ ਯੂਸਫ ਨਾ ਮਿਲਿਆ ਅੱਲਾਹੁ ਅਕਬਰ ਕਬੀਰਾ ਘੁੱਟ ਕੇ ਸੀਨੇ ਲਾ ਲਿਆ ਮੂੰਹ ਚੁੰਮਿਆ ਪਿਸ਼ਾਨੀ ਚੁੰਮੀ ਅਤੇ ਨਾਲ ਕੀ ਕਹਿੰਦੇ ਇੰਨੀ ਆਨਾ ਅਖੂਕਾ ਫਲਾ ਤਬ ਤਾ ਇਸ ਬੀਮਾ ਕਾਨੂ ਯਾਮਲੂਨ ਸੋਹਣਿਆ ਕੰਮ ਨਾ ਕਰ ਘਬਰਾਈ ਨਾ ਜਿਹੜੇ ਯੂਸਫ ਨੂੰ ਯਾਦ ਕਰ ਕਰਕੇ ਰੋ ਰਿਹਾ ਹੈ ਜਿਹੜੇ ਭਰਾ ਦੀਆਂ ਜੁਦਾਈਆਂ ਚ ਆਂਸੂ ਬਹਾ ਰਿਹਾ ਹੈ ਮੇਰੇ ਆ ਸੋਹਣਿਆ ਇਲੀ ਆਨਾ ਯੂ ਅਖੂ ਕਾ ਉਹ ਤੇਰਾ ਵਿਛੜਿਆ ਵੀਰ ਯੂਸਫ ਮੈਂ ਆ ਫਲਾ ਤਬ ਤਾ ਇਸ ਬਿਮਾ ਕਾਨੂ ਯਾਮਲੂਲ ਇਹਨਾਂ ਭਰਾਵਾਂ ਦੀਆਂ ਸਿਆਤੀਆਂ ਤੇ ਪਰੇਸ਼ਾਨ ਨਾ ਹੋ ਅੱਲਾਹ ਅੱਲਾ ਅੱਲਾ ਜਿਹੜੇ ਯੂਸਫ ਨੂੰ ਯਾਦ ਕਰ ਕਰਕੇ ਰੋਣਾ ਹੈ ਉਹ ਤੇਰਾ ਭਰਾ ਯੂਸਫ ਮੈਂ ਆ ਅੱਲਾਹ ਪਾਕ ਨੇ ਲਾਲ ਅੱਲਾਹ ਪਾਕ ਨੇ ਮੇਲ ਕਿਰਾ ਹੈ ਅੱਲਾਹ ਪਾਕ ਨੇ ਜੋੜੀਆਂ ਮਿਲਾਈਆਂ ਪਰ ਰਾਜ਼ ਨਾ ਖੋਲੀ ਮੈਂ ਤੈਨੂੰ ਆਪਣੇ ਕੋਲ ਰੱਖਣ ਦਾ ਕੋਈ ਬਹਾਨਾ ਬਣਾਵਾਂਗਾ ਅੱਲਾਹ ਅੱਲਾ ਅੱਲਾ ਜਨਾਬ ਜਿਸ ਵੇਲੇ ਕਿਨਾਨੀਆਂ ਦਾ ਕਾਫਲਾ ਤਿਆਰ ਕਰਨ ਲੱਗੇ ਆਪਣੇ ਕਰਿੰਦਿਆਂ ਨੂੰ ਕਹਿਣ ਲੱਗੇ ਜਿਹੜਾ ਛੋਟਾ ਬਿਨਯਾਮੀਨ ਇਹਦੇ ਬੋਰੇ ਅੰਦਰ ਮੇਰਾ ਪਿਆਲਾ ਛੁਪਾ ਦੇਣਾ ਛੁਪਾ ਦਿੱਤਾ ਗਿਆ ਹੈ ਅੱਲਾਹੁ ਅਕਬਰ ਕਬੀਰਾ ਕਾਫਲਾ ਕਿਨਾਨੀਆਂ ਦਾ ਤਿਆਰ ਕੀਤਾ ਨਾ ਇੰਜ ਨਾ ਉੱਠਾਂ 'ਤੇ ਮਾਲ ਲੱਦੇ ਅਤੇ ਬਾਹਰ ਨਿਕਲੇ ਦਰਬਾਰੋਂ ਬਾਹਰ ਨਿਕਲੇ ਨਾ ਪਿੱਛੋਂ ਆਵਾਜ਼ ਆਉਣੀਆਂ ਸ਼ੁਰੂ ਹੋ ਗਈਆਂ ਅਯੂ ਹਲੀਰ ਅਯੂ ਹਲੀਰ ਅਯੂ ਹਲੀਰ ਐ ਕਾਫਲੇ ਵਾਲੋ ਓ ਕਾਫਲੇ ਵਾਲੋ ਓ ਕਿਨਾਨ ਜਾਣ ਵਾਲਿਓ ਰੁਕ ਜਾਓ ਕਿਨਾਨੀ ਹੋ ਰੁਕ ਜਾਓ ਬਾਦਸ਼ਾਹ ਦਾ ਪਿਆਲਾ ਗੁੰਮ ਹੋ ਗਿਆ ਹੈ ਪਿਆਲਾ ਨਹੀਂ ਪਿਆ ਮਿਲਦਾ ਰੁਕ ਜਾਓ ਤਲਾਸ਼ੀ ਦੇ ਕੇ ਜਾਓ ਕਹਿਣ ਲੱਗੇ ਜਨਾਬ ਅਸੀਂ ਚੋਰੀਆਂ ਕਰਨ ਵਾਲੇ ਨਹੀਂ ਅਸੀਂ ਨੇਕ ਬਾਪ ਦੀ ਔਲਾਦ ਹਾਂ ਅੱਲਾਹ ਅੱਲਾ ਅੱਲਾ ਨੇਕਾਂ ਦੇ ਪੁੱਤਰ ਭੈੜੇ ਕੰਮ ਨਹੀਂ ਕਰਿਆ ਕਰਦੇ ਚੰਗਿਆਂ ਦੀਆਂ ਔਲਾਦਾਂ ਬੁਰੇ ਕੰਮ ਨਹੀਂ ਕਰਿਆ ਕਰਦੀਆਂ ਅਸੀਂ ਨਬੀ ਦੀ ਔਲਾਦ ਹਾਂ ਅਸੀਂ ਚੋਰੀਆਂ ਕਰਨ ਵਾਲੇ ਨਹੀਂ ਅੱਲਾਹ ਉੱਪਰ ਕਬੀਰਾ ਕਹਿਣ ਲੱਗੇ ਨਹੀਂ ਨਹੀਂ ਵਾਪਸ ਆਉਣਾ ਪਏਗਾ ਤਲਾਸ਼ੀ ਦੇਣੀ ਪਏਗੀ ਅੱਛਾ ਤਲਾਸ਼ੀ ਬਾਅਦ ਚਲਾਂਗੇ ਪਹਿਲੇ ਦੱਸੋ ਜੇ ਸਾਡਾ ਪਿਆਲਾ ਨਿਕਲਾਇਆ ਸਾਡਾ ਮਾਲ ਨਿਕਲਾਇਆ ਦੱਸੋ ਫਿਰ ਉਹਦੀ ਸਜ਼ਾ ਕੀ ਹੈ ਉਹਦੀ ਸਜ਼ਾ ਕੀ ਸਾਡੇ ਆਪਣੇ ਫੈਸਲਾ ਹੀ ਕਰਦੇ ਨੇ ਜਿਹਦੇ ਕੋਲ ਮਾਲ ਬਰਾਮਦ ਹੋਵੇ ਉਹਨੂੰ ਹੀ ਰੱਖ ਲਿਆ ਜਾਂਦਾ ਇਸੇ ਵਾਸਤੇ ਤੇ ਤਦਬੀਰ ਜਨਾਬ ਯੂਸਫ ਅਲੈਹਿਸ ਸਲਾਮ ਨੇ ਕੀਤੀ ਹੈ ਕੋ ਰੱਖਣਾ ਚਾਹੁੰਦੇ ਸਨ ਲਓ ਬਈ ਤਲਾਸ਼ੀ ਕੁਰਾਨ ਨੇ ਕਿਹਾ ਕੁਰਾਨ ਨੇ ਕਿਤਨਾ ਖੂਬਸੂਰਤ ਨਕਸ਼ਾ ਖਿੱਚਿਆ فَبَدَأَ بِأَوْعِيَتِهِمْ قَبْلَ وِعَاءِ أَخِيهِ فَبَدَأَ بِأَوْعِيَتِهِمْ قَبْلَ وِعَاءِ أَخِيهِ ਬਿਨਯਾਮੀਨ ਦੇ ਤੋੜੇ ਤੋਂ ਪਹਿਲੇ ਭਰਾਵਾਂ ਦੀਆਂ ਬੋਰੀਆਂ ਖੋਲੀਆਂ ਜੀ ਬਾਦਸ਼ਾਹ ਸਲਾਮਤ ਕੋਈ ਨਹੀਂ ਇਹਦੇ 'ਚ ਕੋਈ ਨਹੀਂ ਉਹਦੇ 'ਚ ਕੋਈ ਨਹੀਂ ਆਖਰ 'ਤੇ ਬਿਨਯਾਮੀਨ ਦਾ ਤੋੜਾ ਖੋਲਿਆ ਇੰਝ ਹੱਥ ਪਾਇਆ ਵਿੱਚੋਂ ਨਿਕਲਾਇਆ ਕੀ ਨਿਕਲਿਆ ਕਿਉਂ ਬਾਈ ਤੁਸੀਂ ਤਾਂ ਕਹਿੰਦੇ ਅਸੀਂ ਬੜੇ ਚੰਗੇ ਅੱਬੇ ਦੀ ਔਲਾਦ ਹਾਂ ਅਤੇ ਤੁਹਾਡਾ ਹੀ ਭਰਾ ਹੈ ਵੇਖ ਲਓ ਉਹਨਾਂ ਕਿਹਾ ਜਨਾਬ ਗੁਜ਼ਾਰਿਸ਼ ਸੁਣੋ ਸਾਡੀ ਭਰਾ ਸਾਡਾ ਜ਼ਰੂਰ ਹੈ ਮਗਰ ਇਹਦੀ ਮਾਂ ਹੋਰ ਸਾਡੀ ਮਾਂ ਅਸੀਂ ਲਈਆ ਦੇ ਬੇਟੇ ਇਹ ਰਾਹੀਲ ਦਾ ਬੇਟਾ ਜਾਂ ਰਾਖਿਲ ਦਾ ਬੇਟਾ ਇਹਦੀ ਅੰਮੀ ਹੋਰ ਸਾਡੀ ਮਾਂ ਔਰ ਅਗਲੀ ਗੱਲ ਸੁਣੋ ਕਾਲੂ ਯਸਰਕ ਫਕਦ ਸਾਰਾ ਕਾ ਅਖੁੱਲਹੂ ਮਿਲ ਕਬਲ ਜਿਵੇਂ ਇਹਨੇ ਚੋਰੀ ਕੀਤੀ ਇੱਕ ਇਹਦਾ ਮਾਂ ਜੰਮਿਆ ਭਰਾ ਯੂਸਫ ਹੁੰਦਾ ਸੀ ਉਹ ਵੀ ਇੰਜ ਦੇ ਕੰਮ ਕਰ ਲੈਂਦਾ ਸੀ ਭਰਾ ਹੁੰਦਾ ਸੀ ਉਹ ਵੀ ਕਿਹਨੂੰ ਦੱਸ ਰਹੇ ਨੇ ਤੇਰੇ ਮੇਰੇ ਵਰਗਾ ਉੱਥੇ ਹੁੰਦਾ ਤੇ ਫਿਰ ਕੰਮ ਖਰਾਬ ਹੋਣਾ ਸੀ ਕਿ ਨਹੀਂ ਉਹ ਕੰਮ ਖਰਾਬ ਹੋਣਾ ਸੀ ਕਿ ਨਹੀਂ ਹੌਸਲਾ ਪੈਗੰਬਰ ਦਾ ਜਿਗਰਾ ਨਬੀ ਦਾ
ਭਰਾਵਾਂ ਨੇ ਕਿੰਨੀਆਂ ਜ਼ਿਆਦਤੀਆਂ ਕੀਤੀਆਂ, ਸੀ ਨਹੀਂ ਕੀਤੀ, ਭਰਾਵਾਂ ਕਿੰਨੀਆਂ ਜ਼ਿਆਦਤੀਆਂ ਕੀਤੀਆਂ ਨੇ, ਮੇਣਾ ਤੱਕ ਨਹੀਂ ਮਾਰਿਆ, ਅੱਲਾਹ ਅੱਲਾਹ ਚੋਰੀ ਦਾ ਬਲੇਮ ਵੀ ਲਾ ਛੱਡਿਆ, ਮੇਣਾ ਨਹੀਂ ਮਾਰਿਆ, ਉਹ ਲੋਕੋ ਜਿਨ੍ਹਾਂ ਕਦਰਾਂ ਖੂਨ ਦੀਆਂ ਹੁੰਦੀਆਂ ਨੇ, ਅੱਲਾਹ ਅਕਬਰ ਕਬੀਰਾ, ਅੱਜ ਪੈਸੇ ਦੀਆਂ ਕਦਰਾਂ ਜ਼ਿਆਦਾ ਨੇ, ਖੂਨ ਦੀ ਕਦਰ ਕੋਈ ਨਹੀਂ, ਅੱਜ ਕਿੱਲਿਆਂ ਅਤੇ ਕਨਾਲਾਂ ਅਤੇ ਮਰਲਿਆਂ ਦੀਆਂ ਕਦਰਾਂ, ਖੂਨ ਦੀ ਕਦਰ ਕੋਈ ਨਹੀਂ, ਅੱਜ ਦੌਲਤ ਦੀਆਂ ਕਦਰਾਂ ਨੇ, ਖੂਨ ਦੀ ਕਦਰ ਕੋਈ ਨਹੀਂ, ਅੱਲਾਹ ਅੱਲਾਹ ਅੱਲਾਹ, ਉਹ ਚਾਰ ਚੱਕਵਾ ਲਿਆ ਫੈਸਲਾਬਾਦ ਵਾਲਿਆ, ਮੈਂ ਅੱਲਾਹ ਦਾ ਵਾਸਤਾ ਦੇ ਕੇ ਅਰਜ਼ ਕਰਨਾ ਚਾਹਾਂਗਾ, ਜ਼ਮੀਨਾਂ ਲੱਭ ਜਾਂਦੀਆਂ, ਮਰਲੇ ਲੱਭ ਜਾਂਦੇ, ਪਲਾਟ ਲੱਭ ਜਾਂਦੇ, ਅੱਲਾਹ ਅੱਲਾਹ ਅੱਲਾਹ, ਇਹ ਦੁਨੀਆਂ ਦੀਆਂ ਨੌਲਤਾਂ ਲੱਭ ਜਾਂਦੀਆਂ, ਰੁਪਿਆ ਪੈਸਾ ਮਿਲ ਜਾਂਦਾ, ਮਾਂ ਜੰਮੇ ਭਰਾ ਨਹੀਂ ਉਹ ਮਿਲਦੇ, ਛੋਟੀ ਛੋਟੀ ਬਾਤ 'ਤੇ ਭਰਾਵਾਂ ਨਾਲ ਤਲਕ ਨਾ ਤੋੜਿਆ ਕਰ, ਅੱਲਾਹ ਅਕਬਰ ਕਬੀਰ, ਹਰ ਕੰਮ ਅੰਦਰ ਇਹ ਵੀਰ ਪਿਆਰੇ ਤੇ ਯਾਦ ਸ਼ਤਾਬੀ ਆਵਲ, ਹੋਵੇ ਕਦਰ ਮਾਲੂਮ ਬੇਕਦਰਾਂ ਤੇ ਜਦ ਕਬਰਾਂ ਵਿੱਚ ਜਾਵਲ, ਅੱਲਾਹੁ ਅਕਬਰ ਕਬੀਰਾ, ਆਓ ਲੋਕੋ ਸੁਣਨਾ ਜ਼ਰਾ, ਕਹਿਣ ਲੱਗੇ ਜਨਾਬ ਜਿਵੇਂ ਇਹਨੇ ਚੋਰੀ ਕੀਤੀ ਤੇ ਭਰਾ ਵੀ ਇੰਜ ਦੇ ਕੰਮ ਕਰ ਲੈਂਦਾ, ਕਹਿਣ ਲੱਗੇ ਚਲੋ ਹੋਏਗਾ ਚਲੇ ਜਾਓ, ਇਹ ਲੜਕਾ ਨਹੀਂ ਜਾ ਸਕਦਾ, ਇਹਦੇ ਕੋਲੋਂ ਸਾਡਾ ਮਾਲ ਬਰਾਮਦ ਹੋਇਆ, ਕਹਿਣ ਲੱਗੇ ਇਨਾ ਲਹੂ ਅਬਨ ਸ਼ੇਖਨ ਕਬੀਰਾ, ਅਜ਼ੀਜ਼ੇ ਮਿਸਰ ਜੀ ਮਿਹਰਬਾਨੀ ਕਰੋ, ਇਹਦਾ ਬੁੱਢੜਾ ਬਾਪ ਇਹਦੀ ਜੁਦਾਈ ਦਾ ਸਦਮਾ ਬਰਦਾਸ਼ਤ ਨਹੀਂ ਕਰੇਗਾ, ਉਹਦਾ ਤਾਂ ਪਹਿਲੇ ਯੂਸਫ ਗੁੰਮ ਹੋਇਆ ਹੈ, ਉਹ ਯੂਸਫ ਦੀਆਂ ਜੁਦਾਈਆਂ 'ਚ ਰੋ ਰੋ ਕੇ ਅੱਖੀਆਂ ਦਾ ਨੂਰ ਖੋ ਬੈਠਾ ਹੈ, ਜਦੋਂ ਬਿਨਿਆਮੀਨ ਦੀ ਜੁਦਾਈ ਦੀ ਖਬਰ ਸੁਣੇਗਾ, ਇਤਨਾ ਬੜਾ ਸਦਮਾ ਉਸ ਬਾਬੇ ਕੋਲੋਂ ਬਰਦਾਸ਼ਤ ਨਹੀਂ ਹੋਣਾ, ਸਾਡੇ ਵਿੱਚੋਂ ਜਿਹਨੂੰ ਚਾਹੋ ਰੱਖ ਲਓ, ਕਹਿਣ ਲੱਗੇ ਮਾਜ਼ ਅੱਲਾਹ, ਐਸਾ ਮੁਮਕਨ ਨਹੀਂ ਜਿਹਦੇ ਕੋਲੋਂ ਮਾਲ ਬਰਾਮਦ ਹੋਇਆ ਉਹਨੂੰ ਰੱਖਿਆ ਜਾਏਗਾ, ਵੱਡਾ ਭਰਾ ਕਹਿਣ ਲੱਗਾ ਭਰਾਓ ਤੁਸੀਂ ਚਲੇ ਜਾਓ, ਮੈਂ ਤਾਂ ਨਹੀਂ ਜਾਣਾ, ਮੈਂ ਗਰੰਟੀਆਂ ਦੇ ਕੇ ਲਿਆਇਆ, ਜ਼ਮਾਨਤਾਂ ਦੇ ਕੇ ਲਿਆਇਆ, ਵਾਅਦੇ ਪੁਖਤਾ ਕਰਕੇ ਲਿਆਇਆ, ਮੈਂ ਉਸ ਵਕਤ ਤੱਕ ਨਹੀਂ ਜਾਵਾਂਗਾ ਜਦ ਤੱਕ ਬਿਨਿਆਮੀਨ ਰਿਹਾ ਨਹੀਂ ਹੋ ਜਾਏਗਾ, ਬਾਕੀ ਭਾਈ ਚਲੇ ਗਏ ਜਾ ਕੇ ਕੀ ਕਹਿਣ ਲੱਗੇ, ਅੱਬੂ ਜੀ ਬਿਨਿਆਮੀਨ ਨੇ ਚੋਰੀ ਕਰ ਲਈ, ਇਨਾ ਬਿਨਾ ਕਾ ਸੌਰਖ, ਤੁਹਾਡੇ ਬੇਟੇ ਨੇ ਸਾਨੂੰ ਵੀ ਸ਼ਰਮਿੰਦਿਆਂ ਘਰ ਛੜੇ ਆਏ, ਚੋਰੀ, ਜੀ ਜੀ ਅੱਬਾ ਜੀ, ਤਲਾਸ਼ੀ ਲਈਏ, ਵਿੱਚੋਂ ਪਿਆਲਾ ਨਿਕਲਾਇਆ ਅਜ਼ੀਜ਼ੇ ਮਿਸਰ ਦਾ, ਉਹਨਾਂ ਗ੍ਰਿਫਤਾਰ ਕਰ ਲਿਆ ਏ, ਮਾਲਕੇ ਕਿਬਰੀਆ ਦਾ ਕੁਰਾਨ ਕੀ ਕਹਿ ਰਿਹਾ ਏ, ਕਾਲ ਬਲ ਸਵਲਤ ਲਕੁਮ ਅਨਫੁਸਕੁਮ ਅਮਰਾ ਫਸਬਰੁਲ ਜਮੀਲ فصبر الجميل عسى الله ان ياتيني بهم جميعا اچھا بچو پھر صبر ہی پلائے صبر ہی پلائے صبر ہی پلائے کیوں صبر بنا دکھ ٹل دے نہیں ਸਬਰ ਬਿਲਾ ਮੇਰੇ ਵੀਰੋ ਸੁਣ ਲਓ, ਮੇਰੀ ਬਹਿਨੋ ਸੁਣ ਲਓ, ਕੌਮ ਦੀ ਉਹ ਬੇਟੀਓ ਸੁਣ ਲਓ, ਮਾਂ ਟੁਰ ਜਾਏ ਬਾਪ ਟੁਰ ਜਾਏ, ਦੀਵਾਰਾਂ 'ਚ ਟੱਕਰਾਂ ਨਹੀਂ ਮਾਰਨੀਆਂ, ਜਵਾਨ ਪੁੱਤਰ ਫੋਤ ਹੋ ਜਾਏ ਮਾਂ ਦੀਵਾਰਾਂ 'ਚ ਟੱਕਰਾਂ ਨਹੀਂ ਮਾਰਨੀਆਂ, ਇਵੇਂ ਟੱਕਰਾਂ ਮਾਰਿਆ ਕੁ ਜਾਣ ਵਾਲੇ ਵਾਪਸ ਨਹੀਂ ਆਇਆ ਕਰਦੇ, ਇਵੇਂ ਕੱਪੜੇ ਫਾੜਿਆ ਜਾਣ ਵਾਲੇ ਵਾਪਸ ਨਹੀਂ ਆਇਆ ਕਰਦੇ, ਕੀ ਕਰਨਾ ਹੈ ਸਬਰ ਕਰਨਾ ਹੈ, ਕਿ ਸਬਰ ਬਿਨਾ ਦੁੱਖ ਟਲਦੇ ਨਹੀਂ ਤੇ ਸਬਰ ਦੁੱਖਾਂ ਦਾ ਦਾਰੂ ਤੇ ਸਬਰ ਬਿਨਾ ਅੱਜ ਵਿੱਚ ਮੁਸੀਬਤ ਤੇ ਕੋਈ ਨਹੀਂ ਬਣਦਾ ਵਾਰੂ ਫਸਬਰੁਲ ਜਮੀਲ ਸਬਰ ਹੀ ਪਲਾਏ ਯਾਦ ਰੱਖਣਾ ਮੇਰੇ ਬੱਚਿਓ ਇੱਕ ਵੇਲਾ ਆਏਗਾ ਮੇਰਾ ਅੱਲਾ ਦੀ ਜ਼ਾਤ ਤੇ ਯਕੀਨ ਏ ਅੱਲਾ ਪਾਕ ਮੇਰੇ ਲਾਲਾਂ ਦੀਆਂ ਜੋੜੀਆਂ ਜ਼ਰੂਰ ਮਿਲਾਏਗਾ ਅੱਲਾ ਮੇਰੇ ਵਿਛੜੇ ਲਾਲ ਮੈਨੂੰ ਜ਼ਰੂਰ ਮਿਲਾਏਗਾ ਮੈਂ ਮਾਯੂਸ ਨਹੀਂ ਹਾਂ ਮੈਂ ਅੱਲਾ ਦੀ ਰਹਿਮਤ ਤੋਂ ਨਾ ਉਮੀਦ ਨਹੀਂ ਇੱਕ ਵੇਲਾ ਆਏਗਾ ਅੱਲਾ ਪਾਕ ਮੇਰੇ ਲਾਲ ਜ਼ਰੂਰ ਮਿਲਾਏਗਾ ਅੱਲਾਹੁ ਅਕਬਰ ਕਬੀਰਾ ਇੱਕ ਵੇਲਾ ਆਇਆ ਆਟਾ ਦਾਣਾ ਖਤਮ ਹੋ ਗਿਆ ਗੱਲਾਂ ਮੁੱਕ ਗਿਆ ਇਹ ਜਨਾਬੇ ਯਕੂਬ ਅਲੈਹਿਸ ਸਲਾਮ ਨੇ ਆਪਣੇ ਬੇਟੇ ਤਿਆਰ ਕੀਤੇ ਲਓ ਜਾਓ ਬੱਚਿਓ ਗੱਲਾਂ ਲੈ ਕੇ ਆਓ ਥੋੜ੍ਹੇ ਥੋੜ੍ਹੇ ਪੈਸੇ ਲੈ ਜਾਓ ਗੱਲਾਂ ਲੈ ਕੇ ਆਓ ਅੱਲਾਹੁ ਅਕਬਰ ਕਬੀਰਾ ਇਹ ਤੀਸਰੀ ਵਾਰ ਕਾਫਲਾ ਜਾ ਰਿਹਾ ਇੱਥੋਂ ਜੋ ਮੇਰੇ ਵੱਲ ਇਹ ਤੀਸਰੀ ਵਾਰ ਕਾਫਲਾ ਜਾ ਰਹੇ ਬੇਟੇ ਗੱਲਾਂ ਲੈਣ ਜਾ ਰਹੇ ਨੇ ਜਦੋਂ ਮਿਸਰ ਪਹੁੰਚੇ
عزیز ہے مصر دے کول پہنچے نا مالک کائنات دا قرآن نقشہ بیان کر رہے ہیں جا کے کھیرا پا کے بیٹھ گئے اور پتہ کی کہندے ایوہ العزیز نیند آ رہی ہوں ایوہ العزیز اللہ توڑی زندگی چ برکت کرے اللہ توڑی صحت چ برکت کرے جنہ میری بہنیں میرے بھائی مینوں دعاواں دے بارے کہ اللہ انہاں تے رحمتاں فرمائے جو دور بیٹھے اللہ انہاں تے وی رحمت کرے جو قریب بیٹھے اللہ انہاں تے وی رحمت کرے فصبر الجمیل عسی اللہ ان یأتینی بہم جمیعا ایک ویلا آئے گا اللہ میرے لالا دیا جوڑیاں ملائے گا غلہ ختم ہو گیا آٹا مو گیا ہے جاؤ بچے ہو کنان مصر چلے جاؤ آٹا دانا لے کے آؤ جاؤ جاؤ غلہ لے کے آؤ اور تیسرا راؤنڈ آئے تیسرا چکر آئے نا اور مسلمانہ غور کرنا کیرا پا کے بیٹھ گئے تے منتاں کرنی شروع کی دیا ایوہ العزیز مسنا و اہلنا الضر و جئنا بِبِزَاعَةِ مُزْجَاتٍ فَأَوْفِ لَنَا الْكَيْلَ وَتَصَدَّقْ عَلَيْنَا إِنَّ اللَّهَ يَجْزِي الْمُتَصَدِّقِينَ اللہ اکبر کبیرہ خالق کائنات دا قرآن سن لو مالک کائنات دا قرآن سن لو صدقے جاواں قربان جاواں اللہ اکبر کبیرہ کھیرا پا کے بیٹھ گئے جی مصر جی ساڈی فیملی تے بڑا اوکھا ویلا آ گیا ہے حالات بڑے تنگ آ گئے میں دعا کرنا اللہ یہ جن نے میرے سننے والے میری بہنا سننے والیاں اللہ سب نو مشکل وقت تو بچا کے اوکھیاں ویلیاں تو میرا مولا بچا کے رکھیں اللہ حالات دیاں تنگیاں تو بچا کے رکھیں اللہ سی ماڑے کمزور بندے آزمائشاں تو بچائیں حضرات سننا ذرا کھیرا پا کے بیٹھے نے کون عزیز مصر کون ہے پراواں نو پتا یوسف نو پتا ہے پہچان لیا تے منتا کی کر دے ساڈے گھر تے بڑا اوکھا ویلا آ گیا ہے حالات بڑے تنگ آ گئے نے آ تھوڑے تھوڑے پیسے لے کے آئے ہاں جیڑا اے دا آٹا دانا بندا دے دے فاتح صدق علینا عزیز مصر جی خرچے بڑے فیملی بڑی بچے زیادہ اللہ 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 جڑا ایدا آٹا دانا آئے گا او دلا ساڈا گزارا نہیں چلنا فاتح صدق علینا تینو تے اللہ نے بڑے پاگ لائے نے تینو اللہ نے بڑا نوازیا ہے تینو اللہ پاک نے بڑا کچھ عطا کیتا ہے کوئی مہربانی کرو کوئی ساڈے تے صدقہ کر دیو ان اللہ یجزی المتصدقین اللہ صدقہ کرن والوں نو بہترین بدلے دیندا ہے اللہ دے راہ دے اللہ اور زیادہ دیندا ہے فاتح صدق علینا پردیسیاں دوروائیں کنانوں چل کے آئے ہاں اللہ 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 اور بڑے پریشان حالات بڑے تنگ نے مہربانی کرو کچھ صدقہ کر دو اللہ اکبر کبیرہ ہن آپ اندازہ لگاؤ میرے یوسف دے دل تے کی گزریاں ہون گیاں مینوں ویچن والے میری قیمتاں وٹن والے مینوں خوش سٹن والے اج اے نوبتاں آ گئیاں کہ صدقہ پہ منگ اپنی داستان غم لکھی کہ عزیز مصر پڑے گا دل نرم ہو جائے گا میرے بنیامین نوں رہا کر دے گا لکھیا کی ہے کہ پہلا ہاں لکھیا کی ہے میں فرزند اسحاق نبی دا یعقوب علیہ السلام کدے بیٹے نے اسحاق علیہ السلام کدے بیٹے نے ابراہیم میں فرزند اسحاق نبی دا تے جس دی شان اچیری ابراہیم خلیل ربانا او جد مبارک میری
ਤੇ ਪੜ ਬਿਸਮਿਲਾ ਇਸ ਤੋਂ ਪਿੱਛੇ ਮੈਂ ਲਿਖਾਂ ਸਲਾਮ ਤੁਸਾਨੂੰ ਐ ਬਾਦਸ਼ਾਹ ਮੁਲਕ ਮਿਸਰ ਦੇ ਤੇਰਾ ਯਾਦ ਨਹੀਂ ਨਾਮ ਅਸਾਨੂੰ ਸੋਹਣਿਆ ਤੇਰੀਆਂ ਸਿਫਤਾਂ ਸੁਣਦਾ ਆ ਰਿਹਾ ਤੇਰੀਆਂ ਖੂਬੀਆਂ ਸੁਣਦਾ ਆਇਆ ਤੇਰੇ ਨਾਮ ਦਾ ਪਤਾ ਨਹੀਂ ਸੁਣਿਆ ਤੇਰੇ ਨਾਂ ਦਾ ਪਤਾ ਹੁੰਦਾ ਤੇਰੇ ਨਾਂ ਤੋਂ ਚਿੱਠੀਆਂ ਪਾਉਂਦਾ ਅੱਲਾਹ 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 ਤੇ ਕਹਿਣਾ ਕੀ ਜਾਂਦੇ ਕਿ ਪਹਿਲਾਂ ਮੇਰਾ ਯੂਸਫ ਮੇਰਾ ਦਿਲਬਰ ਜਾਨੀ ਤੇ ਅੱਖੀਆਂ ਦੀ ਰੁਸ਼ਨਾਈ ਉਹ ਖੇਡਣ ਗਿਆ ਨਹੀਂ ਉਹ ਵਾਪਸ ਆਇਆ ਤੇ ਸਾਨੂੰ ਖਬਰ ਨਾ ਕਾਈ ਅੱਲਾਹ ਅੱਲਾਹ ਸੁਣੇ ਜੰਗਲਾਂ ਵਿੱਚ ਬਗਿਆੜਾਂ ਖਾਦਾ ਉਹ ਮੇਰਾ ਦਿਲ ਦਾ ਜਾਨੀ ਦਰਦੇ ਦਿਲ ਵਾਲਿਓ ਮੁਹੱਬਤ ਨਾਲ ਸੁਣਨਾ ਜ਼ਰਾ ਔਲਾਦਾਂ ਵਾਲਿਓ ਮੁਹੱਬਤ ਨਾਲ ਸੁਣਨਾ ਜ਼ਰਾ ਪਿਆਰ ਨਾਲ ਸੁਣਨਾ ਦਰਦੇ ਦਿਲ ਦੀ ਕਹਾਣੀ ਸੁਣਨਾ ਜ਼ਰਾ ਅੱਲਾਹ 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 ਕਿ ਸੁਣਿਆ ਏ ਜੰਗਲਾਂ ਵਿੱਚ ਬਗਿਆੜਾਂ ਖਾਦਾ ਅਤੇ ਮੇਰਾ ਦਿਲ ਦਾ ਜਾਨੀ ਕੁਰਤਾ ਉਸਦਾ ਖੂਨ ਦਾ ਭਰਿਆ ਇੱਕ ਮੇਰੇ ਕੋਲ ਨਿਸ਼ਾਨੀ ਅੱਲਾਹੁ ਅਕਬਰ ਕਬੀਰਾ ਤੇ ਕਹਿਣਾ ਕੀ ਚਾਹੁੰਦੇ ਜੋ ਕੁਝ ਇਸ ਦੇ ਬੋਰੇ ਵਿੱਚੋਂ ਕਿਹਦੇ ਬੋਰੇ 'ਚੋਂ ਜੋ ਕੁਝ ਇਸ ਦੇ ਬੋਰੇ ਵਿੱਚੋਂ ਇਹ ਨਿਕਲਿਆ ਮਾਲ ਤੂੰ ਸਾਡਾ ਇਹ ਕੰਮ ਬਿਨੀਆ ਮੀਨ ਨਹੀਂ ਕੀਤਾ ਹੈ ਯਕੀਨ ਅਸਾਡਾ ਉਹ ਬਾਦਸ਼ਾਹਾਂ ਮੈਂ ਤੇ ਪਹਿਲੇ ਬੜਾ ਦੁਖੀ ਆ ਰਹੀ ਹਾਂ ਮੇਰਾ ਯੂਸਫ ਭਰਾਵਾਂ ਨਾਲ ਗਿਆ ਅੱਜ ਤੱਕ ਵਾਪਸ ਨਹੀਂ ਆਇਆ ਅੱਲਾਹ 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 ਮੇਰੇ ਯੂਸਫ ਦੀਆਂ ਜੁਦਾਈਆਂ ਦੇ ਜ਼ਖਮ ਨਹੀਂ ਸਨ ਕੁੱਲੇ ਤੂੰ ਮੇਰਾ ਬਿਨੀਆ ਮੀਨ ਚੋਰੀ ਦੇ ਕੇਸ ਅੰਦਰ ਬਿਠਾ ਲਿਆ ਏ ਇਹ ਮੇਰਾ ਲਾਲ ਚੋਰੀਆਂ ਕਰਨ ਵਾਲਾ ਨਹੀਂ ਇਹ ਮੇਰਾ ਫਰਜ਼ੰਦ ਚੋਰੀਆਂ ਕਰਨ ਵਾਲਾ ਨਹੀਂ ਅੱਲਾਹ ਅਕਬਰ ਕਬੀਰਾ ਜਿਹਦੇ ਚਿੱਠੀ 'ਤੇ ਨਜ਼ਰਾਂ ਪਈਆਂ ਅੱਖੀਆਂ ਚਾਂਸੂ ਆ ਗਏ ਉਤੋਂ ਆਵਾਜ਼ ਆਈ ਸੋਹਣਿਆ ਰਾਜ਼ ਖੋਲ ਦੇ ਦੱਸ ਮੈਂ ਕੌਣ ਭਰਾ ਮਿੰਨਤਾਂ ਕਰਨ ਡਏ ਨੇ ਜਨਾਬ ਯੂਸਫ ਅਲੈਹਿਸ ਸਲਾਮ ਬੋਲਣ ਲੱਗੇ ਜ਼ਰਾ ਤਵੱਜੋ ਫਰਮਾਉਣਾ ਕਾਲ ਹਲ ਅਲਿਮ ਤੁਮ ਮਾ ਫਅਲ ਤੁਮ ਬੀ ਯੂਸਫ ਕਹਿ ਦਿਓ ਸੁਭਾਨ ਅੱਲਾਹ ਕਾਲ ਹਲ ਅਲਿਮ ਤੁਮ ਮਾ ਫਅਲ ਤੁਮ ਬੀ ਯੂਸਫ ਕੁਝ ਯਾਦ ਵੀ ਹੈ ਜੇ ਉਹ ਕੁਝ ਯਾਦ ਵੀ ਹੈ ਜੇ ਭਰਾ ਯੂਸਫ ਨਾਲ ਕੀ ਸਲੂਕ ਕੀਤਾ ਹੈ ਤੇ ਬਾਅਦ ਅੰਦਰ ਬਿਨਯਾਮੀਨ ਨਾਲ ਕੀ ਸਲੂਕ ਕਰਦੇ ਰਹੋ ਇਜ਼ ਅੰਤੁਮ ਜਾਹਿਲੂਨ ਜਦੋਂ ਤੁਸੀਂ ਭੁੱਲੇ ਸੋ ਪਤਾ ਨਹੀਂ ਸੀ ਉਦੋਂ ਜਨਾਬ ਯੂਸਫ ਨਾਲ ਕੀ ਸਲੂਕ ਕਰ ਬੈਠੇ ਹੋ ਜਨਾਬ ਯੂਸਫ ਦਾ ਨਾਮ ਸੁਣਿਆ ਪਰੇਸ਼ਾਨ ਹੋ ਗਏ ਅੱਲਾਹ ਅੱਲਾਹ ਕੰਬ ਗਏ ਪਰੇਸ਼ਾਨ ਹੋ ਗਏ ਯਾਰ ਕਿਨਾਨ ਦੀ ਕਹਾਣੀ ਕਿਨਾਨ ਦਾ ਵਾਕਿਆ ਬੜੀ ਪੁਰਾਣੀ ਦਾਸਤਾਂ ਬੜੀ ਪੁਰਾਣੀ ਗੱਲ ਅਸਾਂ ਖੂਹ ਸੁੱਟਿਆ ਅਸਾਂ ਕਾਫਲੇ ਵਾਲੇ ਵਿੱਚ ਅਸਾਂ ਛੜੀਆਂ ਮਾਰੀਆਂ ਜੋ ਕੁਝ ਵੀ ਕੀਤਾ ਕਿਨਾਨ ਵਿੱਚ ਕੀਤਾ ਹੈ ਸਵਾਲ ਪੈਦਾ ਹੁੰਦਾ ਹੈ ਇਹਨੂੰ ਮਿਸਰ ਬੈਠੇ ਆ ਸਾਡੇ ਘਰ ਦੀਆਂ ਗੱਲਾਂ ਦਾ ਕਿਵੇਂ ਪਤਾ ਚੱਲ ਗਿਆ ਕਿਵੇਂ ਪਤਾ ਚੱਲਿਆ ਸੀ ਪਤਾ ਤੁਹਾਨੂੰ ਬੋਲੋ ਯਾ ਉਹਨਾਂ ਨੂੰ ਪਤਾ ਸੀ ਜਿਨ੍ਹਾਂ ਨੇ ਇਹ ਕੰਮ ਕੀਤਾ ਯਾ ਰੱਬ ਨੂੰ ਪਤਾ ਸੀ ਤੇ ਯਾ ਜਿਹਦੇ ਨਾਲ ਬੀਤੀ ਤੀਸਰਾ ਕਿਸੇ ਨੂੰ ਪਤਾ ਸੱਕੇ ਬਾਪ ਨੂੰ ਪਤਾ ਨਹੀਂ ਚੱਲਿਆ ਯਕੂਬ ਅਲੈਹਿਸ ਸਲਾਮ ਨੂੰ ਕੀ ਹੋਇਆ ਤੇ ਜੇ ਪਤਾ ਹੁੰਦਾ ਤੇ ਫਿਰ ਰੋਂਦੇ ਬੋਲੋ ਪਤਾ ਹੁੰਦਾ ਤੇ ਰੋਂਦੇ ਨਾ ਰੋਏ ਕਿਉਂ ਪਤਾ ਹੀ ਕੋਈ ਨਹੀਂ ਯੂਸਫ ਕਿੱਥੇ ਗਿਆ ਪਤਾ ਕੋਈ ਨਹੀਂ ਯੂਸਫ ਬਘਾੜਾਂ ਖਾ ਲਿਆ ਕਿ ਦੂਰ ਲੈ ਗਏ ਅੱਲਾਹੁ ਅਕਬਰ ਕਬੀਰਾ ਹਜ਼ਰਾਤ ਗ੍ਰਾਮੀ ਨੂੰ ਜ਼ਰਾ ਤਵੱਜੋ ਫਰਮਾਉਣਾ ਸਵਾਲ ਕਰਦੇ ਨੇ ਤੇ ਸੋਚੀ ਪੈ ਗਏ ਗੱਲ ਤੇ ਕਿਨਾਨ ਦੀ ਇਹ ਮਿਸਰ ਦਾ ਬਾਦਸ਼ਾਹ ਹੈ ਸਾਡੇ ਬਾਪ ਨੂੰ ਅਜੇ ਤੱਕ ਪਤਾ ਨਹੀਂ ਚੱਲਿਆ ਅਸਾਂ ਕੀ ਕੀਤਾ ਹੈ ਇਹਨੂੰ ਮਿਸਰ ਬੈਠੇ ਹਾਂ ਕਿਵੇਂ ਪਤਾ ਚੱਲ ਗਿਆ ਛੱਡਿਆ ਸੀ ਕਾਫਲੇ ਵਾਲੇ ਲੈ ਗਏ ਸੀ ਇੱਕ ਨੇ ਹਿੰਮਤ ਕੀਤੀ ਨਾ ਇੰਜ ਕਰਕੇ ਚਿਹਰੇ ਤੇ ਨਜ਼ਰ ਮਾਰੀ ਕਹਿੰਦਾ ਰੱਬ ਨਾ ਬੁਲਾਵੇ ਭਰਾ ਯੂਸਫ ਹੀ ਲੱਗਦਾ ਭਰਾ ਯੂਸਫ ਲੱਗਦਾ ਹੈ
ਇਹਦੀ ਪਛਾਣੀ ਅੱਬੂ ਨਾਲ ਮਿਲਦੀ ਹੈ, ਜਦੋਂ ਬੋਲਦਾ ਆਵਾਜ਼ ਵੀ ਅੱਬੂ ਨਾਲ ਮਿਲਦੀ, ਇਹਦੇ ਬੋਲਣ ਦਾ ਅੰਦਾਜ਼ ਵੀ ਬਾਬਾ ਜਾਨ ਨਾਲ ਮਿਲਦਾ ਹੈ। ਕਹਿੰਦੇ ਪੁੱਛ ਕਿਉਂ ਨਾ ਲਈਏ, ਅੱਲਾਹ ਪਾਕ ਦਾ ਕੁਰਾਨ ਕਹਿੰਦਾ ਸਵਾਲ ਕੀਤਾ ਹੈ, ਕਾਲੂ ਅਇਨਕਾ ਲਅੰਤਾ ਯੂਸੁਫ ਕਾਲ ਅਨਾ ਯੂਸੁਫ ਹਾਜ਼ਾ ਅਖੀ ਕਦ ਮਨ ਅੱਲਾਹ ਮੈਂ ਤੁਹਾਡੇ ਭੁਲੇਖਿਆਂ ਦੀਆਂ ਮਾਰਾਂ ਖਾਣ ਵਾਲਾ ਯੂਸਫ ਹਾਂ, ਮੈਂ ਯੂਸਫ ਹਾਂ, ਮਾਂ ਦੀ ਜੁਦਾਈ 'ਚ ਰੋਣ ਵਾਲਾ, ਅੱਬੂ ਤੋਂ ਵਿਛੜ ਕੇ ਰੋਣ ਵਾਲਾ, ਮਿਸਰ ਦੀਆਂ ਮੰਡੀਆਂ 'ਚ ਵਿਕਣ ਵਾਲਾ, ਆਨਾ ਯੂਸਫ ਯੂਸਫ ਮੈਂ ਹਾਂ, ਅੱਲਾਹ ਅੱਲਾਹ ਹਾਜ਼ਾ ਅਖੀ ਜਿਹੜਾ ਗੋਡੇ ਨਾਲ ਗੋਡਾ ਲਾ ਕੇ ਕੋਲ ਬਿਠਾਈ ਬੈਠਾ, ਇਹ ਮੇਰਾ ਟੋਪਾ ਚੋਰ ਨਹੀਂ, ਮੇਰਾ ਮਾਂ ਜਾਇਆ ਵੀਰ, ਅੱਲਾਹ ਅਕਬਰ ਕਬੀਰਾ। ਅਤੇ ਨਾਲ ਪਤਾ ਕੀ ਕਿਹਾ, ਫਖਰ ਵਿੱਚ ਨਹੀਂ ਆਏ, ਗਰੂਰ ਵਿੱਚ ਨਹੀਂ ਆਏ, ਮਾਣ ਨਹੀਂ ਕੀਤਾ, ਫਖਰ ਨਹੀਂ ਕੀਤਾ, ਕੋਈ ਤਕੱਬਰ ਦੀ ਬੋਲ ਨਹੀਂ ਬੋਲੀ, ਅੱਲਾਹ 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 ਕਹਿੰਦੇ ਕਦ ਮਨ ਅੱਲਾਹ ਅਲੈਨਾ, ਇਹ ਮੇਰਾ ਕਮਾਲ ਨਹੀਂ, ਇਹ ਮੇਰੇ ਅੱਲਾਹ ਦਾ ਕਮਾਲ, ਇਹ ਮੇਰਾ ਕਮਾਲ ਨਹੀਂ, ਮੇਰੇ ਅੱਲਾਹ ਦਾ ਕਮਾਲ ਹੈ। ਅੱਲਾਹ ਅਕਬਰ ਕਬੀਰਾ। ਨਾਲ ਮਸਲਾ ਦੱਸਿਆ ਹੈ, ਇਨਹੂ ਮਈਅਤ ਤਕੀ ਵਯਸਬਰ, ਜਿਹੜਾ ਬੰਦਾ ਵੀ ਅੱਲਾਹ ਤੋਂ ਡਰ ਜਾਂਦਾ ਹੈ, ਜਿਹੜਾ ਬੰਦਾ ਵੀ ਤਕਵਾ ਅਖਤਿਆਰ ਕਰ ਲੈਂਦਾ ਹੈ, ਜਿਹੜਾ ਬੰਦਾ ਵੀ ਅੱਲਾਹ ਪਾਕ ਨੂੰ ਡਰ ਜਾਂਦਾ ਹੈ, ਆਪਣੇ ਦਿਲ 'ਚ ਅੱਲਾਹ ਦਾ ਡਰ ਵਸਾ ਲੈਂਦਾ ਹੈ, ਜਿਹੜਾ ਬੰਦਾ ਵੀ ਦਿਲ 'ਚ ਤਕਵਾ ਪੈਦਾ ਕਰ ਲੈਂਦਾ ਹੈ, ਵਯਸਬਰ ਸਬਰ ਕਰ ਲੈਂਦਾ ਹੈ, ਅੱਲਾਹ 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 ਇਨ ਅੱਲਾਹ ਲਾ ਯੂਜ਼ੀਉ ਅਜਰਲ ਮੁਹਸਿਨੀਨ, ਅੱਲਾਹ ਨੇਕੋਕਾਰਾਂ ਦੇ ਅਜਰ ਨੂੰ ਜ਼ਾਇਆ ਨਹੀਂ ਕਰਦਾ। ਅੱਲਾਹੁ ਅਕਬਰ ਕਬੀਰਾ। ਆਓ, ਮੁਸਲਮਾਨ ਨੂੰ ਕੰਮ ਕਿਵੇਂ ਬਣਿਆ, ਦੁੱਖੜੇ ਕਿਵੇਂ ਟਲੇ। ਜਨਾਬੇ ਸੈਯਦਨਾ ਯਕੂਬ ਅਲੈਹਿਸਸਲਾਤੁ ਵਸਸਲਾਮ, ਜਦੋਂ ਪੁੱਤਰ ਯਾਦ ਆਇਆ, ਪਰੇਸ਼ਾਨੀਆਂ ਆਈਆਂ, ਅੱਲਾਹ ਪਾਕ ਦਾ ਜ਼ਿਕਰ ਛੇੜਿਆ ਹੈ, ਕਿਵੇਂ ਜ਼ਿਕਰ ਛੇੜਿਆ, ਕੁਰਾਨ ਨੇ ਦੱਸਿਆ ਹੈ, ਅੱਲਾਹੁ ਅਕਬਰ ਕਬੀਰਾ। ਇਨਮਾ ਅਸ਼ਕੂ ਬਸੀ ਵਹੁਸਨੀ ਇਲੱਲਾਹ, ਇਨਮਾ ਅਸ਼ਕੂ ਬਸੀ ਵਹੁਸਨੀ ਇਲੱਲਾਹ, ਅੱਲਾ ਸੋਹਣਿਆ ਵੇਖ ਲੈ ਕਿੰਨਾ ਵੱਡਾ ਦੁੱਖ ਆਉਣ ਪਿਆ ਹੈ, ਇਹ ਮੇਰੇ ਕਰੀਮ ਮੌਲਾ, ਮੈਂ ਆਪਣੇ ਦੁੱਖਾਂ ਦੀਆਂ ਸ਼ਿਕਾਇਤਾਂ ਤੇਰੇ ਸਾਹਮਣੇ ਪੇਸ਼ ਕਰਨਾ, ਅੱਲਾ ਜੀ ਮੈਂ ਆਪਣੇ ਦੁੱਖੜੇ ਤੈਨੂੰ ਸੁਣਾਉਣਾ, ਅੱਲਾ ਮੇਰਾ ਇਮਾਨ ਤੇਰੇ ਬਗੈਰ ਕੋਈ ਦੁੱਖ ਟਾਲਣ ਵਾਲਾ ਨਹੀਂ, ਅੱਲਾ ਤੇਰੇ ਬਗੈਰ ਕੋਈ ਦੁੱਖ ਟਾਲਣ ਵਾਲਾ ਨਹੀਂ, ਅੱਲਾ ਜੀ ਮੈਂ ਦੁੱਖੜਾ ਤੇਰੇ ਸਾਹਮਣੇ ਲੈ ਕੇ ਆ ਗਿਆ, ਅੱਲਾ ਮੇਰਾ ਦੁੱਖ ਦੂਰ ਕਰ ਦੇ। ਅੱਲਾ ਪਾਕ ਦੇ ਕੁਰਾਨ ਨੇ ਦੱਸਿਆ ਲੋਗੋ, ਅੱਲਾ ਪਾਕ ਦੇ ਜ਼ਿਕਰ ਨਾਲ ਦਿਲਾਂ ਨੂੰ ਚੈਨ ਮਿਲਦਾ ਹੈ, ਅੱਲਾ ਦੀ ਯਾਦ ਅੰਦਰ ਦਿਲਾਂ ਨੂੰ ਸਕੂਨ ਮਿਲਦਾ ਹੈ। ਅਲਾ ਬੇਜ਼ਿਕਰਿਲਾਹੀ ਤਤਮਾਇਨੁਲ ਕੁਲੂਬ, ਦੁੱਖਾਂ ਦਾ ਇਲਾਜ ਕੀ ਹੈ ਅੱਲਾਹ ਦਾ, ਸਾਰੇ ਬੋਲੋ, ਸਾਰੇ ਬੋਲੋ, ਮੇਰੇ ਪਾਕ ਪੈਗੰਬਰ ਜਨਾਬੇ ਮੁਹੰਮਦ, ਉੱਚੀ ਕਹੋ, ਇੱਕ ਵਾਰ ਫਿਰ ਕਹੋ, ਸੱਲੱਲਾਹੁ ਅਲੈਹਿ ਵਸੱਲਮ, ਮੇਰੇ ਮਹਬੂਬ, ਮੇਰੇ ਪਿਆਰੇ ਆਕਾ ਸੱਲੱਲਾਹੁ ਅਲੈਹਿ ਵਸੱਲਮ, ਆਪ ਦਾ ਨਾਮੇ ਨਾਮੀ ਆਇਆ, ਦੋ ਚਾਰ ਜੁਮਲੇ ਪਿਆਰ ਦੇ ਕਹਿ ਕੇ ਬਾਤ ਅੱਗੇ ਚਲਾਉਣਾ ਚਾਹੁੰਦਾ। ਸਾਡਾ ਨਬੀ ਸਾਨੂੰ ਬੜਾ ਹੀ ਪਿਆਰਾ, ਬਈ ਜਿਹਨੂੰ ਸਾਰਾ ਜੱਗ ਜਾਣਦਾ, ਉੱਚੀ ਕਹੋ ਸੁਭਾਨ ਅੱਲਾਹ। ਸਾਡਾ ਨਬੀ ਸਾਨੂੰ ਬੜਾ ਹੀ ਪਿਆਰਾ, ਬਈ ਜਿਹਨੂੰ ਸਾਰਾ ਜੱਗ ਜਾਣਦਾ, ਬਈ ਜਿਹਨੂੰ ਸਾਰਾ ਜੱਗ ਜਾਣਦਾ, ਹੋਣਾ ਸੋਹਣੇ ਬਿਨਾ ਨਹੀਂ ਜੇ ਗੁਜ਼ਾਰਾ, ਬਈ ਜਿਹਨੂੰ ਸਾਰਾ ਜੱਗ ਜਾਣਦਾ, ਸਿਫਤਾਂ ਮੈਂ ਸੋਹਣੇ ਦੀਆਂ ਰੱਜ ਰੱਜ ਕਰਾਂਗਾ, ਸਿਫਤਾਂ ਮੈਂ ਸੋਹਣੇ ਦੀਆਂ ਰੱਜ ਰੱਜ ਕਰਾਂਗਾ, ਦਰੂਦ ਨਬੀ ਪਾਕ 'ਤੇ ਮੈਂ ਰੱਜ ਰੱਜ ਪੜਾਂਗਾ, ਨਾਲੇ ਮੰਨਾਂਗਾ ਮੈਂ
ਨਾਲੇ ਮੰਨਾਂਗਾ ਮੈਂ ਸੋਹਣੇ ਦਾ ਇਸ਼ਾਰਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਸਾਡਾ ਨਬੀ ਸਾਨੂੰ ਬੜਾ ਹੀ ਪਿਆਰਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਮੋਮੀਨਾਂ ਤੇ ਅੱਲਾ ਨੇ ਅਹਿਸਾਨ ਫਰਮਾਇਆ ਏ ਮੋਮੀਨਾ ਤੇ ਅੱਲਾ ਨੇ ਏਹਸਾਨ ਫਰਮਾਇਆ ਏ ਅੱਲਾ ਦੀ ਸੌ ਅੱਲਾ ਦੇ ਕੁਰਾਨ ਵਿੱਚ ਹੀ ਆਇਆ ਏ ਹੈ ਜੇ ਰੱਬ ਦਾ ਏਹਸਾਨ ਬੜਾ ਪਾਰਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਸਾਡਾ ਨਬੀ ਸਾਨੂੰ ਬੜਾ ਹੀ ਪਿਆਰਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਹੁਣ ਸੋਹਣੇ ਬਿਨਾ ਨਹੀਂ ਜੇ ਗੁਜ਼ਾਰਾ ਬਈ ਜਿਹਨੂੰ ਸਾਰਾ ਜੱਗ ਜਾਣਦਾ ਮੇਰੇ ਨਬੀ ਤਸ਼ਰੀਫ ਫਰਮਾ ਆਉਂਦੇ ਬੈਠਿਆਂ ਬੈਠਿਆਂ ਪਰੇਸ਼ਾਨੀ ਆ ਜਾਂਦੀ ਬੇਚੈਨੀ ਆ ਜਾਂਦੀ ਰਹਿਮਤ ਕਹਿਰਾ ਸੱਲਾ ਸਲਮ ਉੱਠ ਕੇ ਨਮਾਜ਼ ਵਾਸਤੇ ਤਿਆਰ ਹੋ ਜਾਂਦੇ ਆ ਫਰਮਾਉਂਦੇ ਬਿਲਾਲ ਚੱਲ ਅਜ਼ਾਨ ਕਹਿ ਨਮਾਜ਼ ਪੜ੍ਹੀਏ ਕਿਉਂਕਿ ਨਮਾਜ਼ ਪੜ੍ਹਿਆ ਮੇਰੇ ਦਿਲ ਨੂੰ ਸਕੂਨ ਮਿਲਦਾ ਹੈ ਵਾਦਾ ਕਰੋ ਇਨਸ਼ਾਲਾ ਪੰਜੇ ਨਮਾਜ਼ਾਂ ਪੜ੍ਹਿਆ ਕਰੋ ਜਵਾਨੋ ਤੁਸੀਂ ਵੀ ਵਾਦਾ ਕਰੋ ਬਾਬਿਓ ਤੁਸੀਂ ਵੀ ਵਾਦਾ ਕਰੋ ਆਪਣੀ ਔਲਾਦਾਂ ਨੂੰ ਵੀ ਨਮਾਜ਼ੀ ਬਣਾਓਗੇ ਨਾ ਮੀਆਂ ਜ਼ੀਸ਼ਾਨ ਸ਼ਾਨੀ ਕੇ ਵਾਲਦ ਸਾਹਿਬ ਵਫਾਤ ਪਾ ਗਏ ਹੈ ਉਨਕੇ ਲੀਏ ਦੁਆ ਕੀ ਦਰਖਾਸਤ ਹੈ ਅੱਲਾ ਉਨਕੀ ਬਖਸ਼ਿਸ਼ ਫਰਮਾਏ ਦਰਜਾਤ ਬੁਲੰਦ ਕਰੇ ਅਬਦੁਲ ਜੱਬਾਰ ਬਾਰੀ ਸਾਹਿਬ ਕਾ ਬੇਟਾ ਬਿਮਾਰ ਹੈ ਉਨਕੇ ਲੀਏ ਵੀ ਦੁਆ ਕੀ ਦਰਖਾਸਤ ਹੈ ਅੱਲਾ ਉਨਕੋ ਸਿਹਤ ਤੰਦਰੁਸਤੀ ਦੇ ਇਹ ਲਿਖਾ ਹੈ ਮੇਰੇ ਭਾਈ ਹਾਫਿਜ਼ ਸ਼ਾਹ ਸਾਹਿਬ ਨੇ ਕਿ ਮੇਰੇ ਭਾਈ ਇਮਰਾਨ ਸਾਹਿਬ ਕੇ ਲੀਏ ਦੁਆ ਫਰਮਾ ਦੇ ਅੱਲਾ ਉਨਕੋ ਨੇਕ ਸਾਲੇ ਔਲਾਦ ਦੇ ਮੇਰੇ ਭਾਈ ਮੁਹੰਮਦ ਯਾਕੂਬ ਪਰਵਾਨਾ ਉਨਕੇ ਇਹ ਦੁਆ ਕਰਨਾ ਅੱਲਾ ਤਾਲਾ ਉਨਕੀ ਅਮਸ਼ੀਰਾ ਕੋ ਨੇਕ ਸਾਲੇ ਔਲਾਦ ਅਤਾ ਫਰਮਾਏ ਅੱਲਾ ਰਹਿਮਤ ਫਰਮਾਏ ਯੂ ਕੇ ਸੇ ਮੇਰੀ ਦੋ ਬਹਿਨੋ ਨੇ ਦੁਆ ਕੀ ਦਰਖਾਸਤ ਕੀ ਅੱਲਾ ਤਾਲਾ ਉਨਕੀ ਤਮੰਨਾਓ ਕੋ ਪੂਰਾ ਫਰਮਾਏ ਦੁਨੀਆ ਔਰ ਆਖਰਤ ਅੱਲਾ ਤਾਲਾ ਉਨਕੀ ਬਿਹਤਰ ਫਰਮਾਏ ਅੱਲਾ ਤਾਲਾ ਦੋ ਜਹਾਨ ਕੀ ਇੱਜ਼ਤ ਬਰਕਤ ਅੱਲਾ ਤਾਲਾ ਨਸੀਬ ਫਰਮਾਏ ਔਰ ਆਪ ਜਿਤਨੇ ਆਏ ਅੱਲਾ ਤਾਲਾ ਸਭ ਕੀ ਹਾਜ਼ਰੀ ਕਬੂਲ ਫਰਮਾਏ ਮੇਰੇ ਭਾਈ ਸਖਾਵਤ ਸਾਹਿਬ ਵਫਾਦਾਰ ਜੀਦਾਰ ਭਾਈ ਸਨ ਅੱਲਾ ਤਾਲਾ ਮੇਰੇ ਭਾਈ ਸਖਾਵਤ ਦੀਆਂ ਸਖਾਵਤਾਂ ਕਬੂਲ ਫਰਮਾਏ ਅੱਲਾ ਉਹਦੀ ਕਬਰ ਨੂੰ ਨੂਰੋ ਨੂਰ ਫਰਮਾਏ ਉੱਚੀ ਆਮੀਨ ਕਹੋ ਉਹਨਾਂ ਦੇ ਭਾਈਆਂ ਨੂੰ ਭੈਣਾਂ ਨੂੰ ਬੀਵੀ ਬੱਚਿਆਂ ਨੂੰ ਅੱਲਾ ਸਬਰੇ ਜਮੀਲ ਅਤਾ ਫਰਮਾਏ ਬੇਟੀਆਂ ਬੇਟਿਆਂ ਨੂੰ ਅੱਲਾ ਸਬਰੇ ਜਮੀਲ ਅਤਾ ਫਰਮਾਏ ਔਰ ਮੌਲਾ ਕਰੀਮ ਉਹਨਾਂ ਦੇ ਜਿਤਨੇ ਰੁਫਾਕਾ ਗਮਜ਼ਦਾ ਅੱਲਾ ਪਾਕ ਸਭ 'ਤੇ ਆਪਣੀ ਰਹਿਮਤਾਂ ਫਰਮਾਏ ਤੁਸੀਂ ਤਸ਼ਰੀਫ ਲਿਆਇਓ ਜਿੱਥੋਂ ਜਿੱਥੋਂ ਆਇਓ ਮੇਰੀ ਸਾਰਿਆਂ ਵਾਸਤੇ ਦੁਆਏ ਅੱਲਾ ਪਾਕ ਤੁਹਾਡਾ ਕਦਮ ਕਦਮ ਕਬੂਲ ਫਰਮਾਏ ਦੁਨੀਆ ਆਖਰਤ ਦੀ ਅੱਲਾ ਖੈਰ ਬਰਕਤਾਂ ਨਸੀਬ ਫਰਮਾਏ ਹਾਫਿਜ਼ ਸ਼ਾਹਿਦ ਸਾਹਿਬ ਭਾਈ ਬਾਬਰ ਸਾਹਿਬ ਭਾਈ ਆਮਿਰ ਸਾਹਿਬ ਅੱਲਾ ਪਾਕ ਇਹਨਾਂ ਦੀ ਅਮੀਨਤਾ ਕਬੂਲ ਫਰਮਾਏ ਹਾਫਿਜ਼ ਉਸਮਾਨ ਸਾਹਿਬ ਔਰ ਬਰਾਦਰਮ ਅਮੀਨ ਸਾਹਿਬ ਔਰ ਭਾਈ ਸਖਾਵਤ ਸਾਹਿਬ ਦੇ ਭਾਈ ਜਿੰਨੇ ਵੀ ਨੇ ਅੱਲਾ ਸਭ ਦਾ ਪਿਆਰ ਕਬੂਲ ਫਰਮਾਏ ਮਿਹਨਤ ਕਬੂਲ ਫਰਮਾਏ ਫਕੀਰਾਨ ਆਏ ਸਦਾ ਕਰ ਚਲੇ ਕਾਰੀ ਸੁਬਹਾਨ ਅੱਲਾ ਸਾਹਿਬ ਦੇ ਦਾਦਾ ਜਾਨ ਜੀ ਭਾਈ ਅਬਦੁਲ ਸ਼ਹੀਦ ਸਾਹਿਬ ਅੱਲਾ ਪਾਕ ਉਹਨਾਂ 'ਤੇ ਵੀ ਰਹਿਮਤ ਫਰਮਾਏ ਭਾਈ ਬਾਬਰ ਨੇ ਮੈਨੂੰ ਹੁਣ ਦੁਬਾਰਾ ਯਾਦ ਕਰਵਾਇਆ ਜੀ ਉਹ ਮਾਂ ਦੇ ਬਾਰੇ ਕੁਛ ਮੇਰੇ ਅਸ਼ਾਰ ਸਨ ਜਦੋਂ ਮੇਰੀ ਮਾਂ ਫੌਤ ਹੋਈ ਉਦੋਂ ਚੰਦ ਜੁਮਲੇ ਮੈਂ ਆਪਣੀ ਮਾਂ ਦੇ ਗਮ ਵਿੱਚ ਹੈ ਬਈ 204 ਰੇਬੇ ਕਿਨਾਲ ਰੋਡ ਫੈਸਲਾਬਾਦ ਮੇ 24 ਤਰੀਕ ਯਾਨੀ ਜੁਮੇ ਵਾਲੇ ਦਿਨ ਇਨਸ਼ਾਅੱਲਾ ਮਗਰਬ ਦੀ ਨਮਾਜ਼ ਤੋਂ ਬਾਅਦ ਸੀਗੇ ਸਿਫ ਤੈਰ ਸ਼ਾਹ ਸਾਹਿਬ ਮੌਲਾਨਾ ਮਨਜ਼ੂਰ ਅਹਮਦ ਸਾਹਿਬ ਔਰ ਅਲੀ ਹਾਸ਼ਮੀ ਸਾਹਿਬ ਸੈਫੁੱਲਾ ਆਬਿਦ ਸਾਹਿਬ ਖਾਨੇਵਾਲ ਵਾਲੇ ਇਨਸ਼ਾਅੱਲਾ ਇਹ ਖਿਤਾਬਾਤ ਫਰਮਾਉਣਗੇ ਸਾਰੇ ਭਾਈ ਉੱਥੇ ਪਹੁੰਚੇ ਜੀ ਲੋਗੋ ਮਾਂ ਜਈ ਜੱਗ ਤੇ ਬਹਾਰ ਕੋਈ ਨਾ ਵੀਰੋ ਮਾਂ ਜਈ ਜੱਗ ਤੇ ਬਹਾਰ ਕੋਈ ਨਾ ਅੱਲਾ ਜਿਨ੍ਹਾਂ ਦੀਆਂ ਮਾਵਾਂ ਜਿਉਂਦੀਆਂ ਨੇ ਅੱਲਾ ਜ਼ਿੰਦਗੀ 'ਚ ਬਰਕਤ ਕਰ ਦੇ ਔਲਾਦਾਂ ਨੂੰ ਖਿਦਮਤ ਦੀ ਤੋਫੀਕ ਦੇ ਦੇ ਮੇਰੇ ਸਮੇਂ ਜਿਨ੍ਹਾਂ ਦੀਆਂ ਮਾਵਾਂ ਟੁਰ ਗਈਆਂ ਬਾਪ ਟੁਰ ਗਏ ਅੱਲਾ ਕਬਰਾਂ ਨੂਰੋ ਨੂਰ ਕਰ ਦੇ ਲੋਗੋ ਮਾਂ ਜਈ ਜੱਗ ਤੇ ਬਹਾਰ ਕੋਈ ਨਾ ਮਾਂ ਦੇ ਪਿਆਰ ਜਿਹਾ ਕਿਸੇ ਦਾ ਪਿਆਰ ਕੋਈ ਨਾ ਜਦੋਂ ਘਰ ਜਾਓ ਮਾਂ ਸੀਨੇ ਨਾਲ ਲਾਵਦੀ ਪੁੱਤਰ ਕਰੋ ਟੁਰੇ ਮਾਂ ਦੁਆਵਾਂ ਫਰਮਾਵਦੀ
ਕਰੋ ਟੁਰੇ ਮਾਂ ਹਿੰਜੂ ਬਰਸਾਵਦੀ ਵੱਧ ਮਾਂ ਨਾਲੋਂ ਮਿੱਠਾ ਮਨ ਠਾਰ ਕੋਈ ਨਾ ਵੱਧ ਮਾਂ ਨਾਲੋਂ ਮਿੱਠਾ ਮਨ ਠਾਰ ਕੋਈ ਨਾ ਮਾਂ ਦੇ ਪਿਆਰ ਜਿਹਾ ਕਿਸੇ ਦਾ ਪਿਆਰ ਕੋਈ ਨਾ ਲੁਗ ਮਾਂ ਜਈ ਜੱਗ ਤੇ ਬਹਾਰ ਕੋਈ ਨਾ ਮਾਵਾਂ ਨਾਲ ਵਿਹੜੇ ਵੀਰੋ ਘਰਾਂ ਦੇ ਨੇ ਫੱਬਦੇ ਸੱਚੀ ਗੱਲ ਪਿਆ ਕਹਿ ਰਿਹਾ ਮਾਵਾਂ ਨਾਲ ਵਿਹੜੇ ਲੋਗੋ ਘਰਾਂ ਦੇ ਨੇ ਫੱਬਦੇ ਮਾਵਾਂ ਤੋਂ ਬਗੈਰ ਘਰ ਖਾਲੀ ਖਾਲੀ ਲੱਗਦੇ ਵੱਧ ਮਾਂ ਨਾਲੋਂ ਲੋਗੋ ਗਮਖਾਰ ਕੋਈ ਨਾ ਮਾਂ ਦੇ ਪਿਆਰ ਜਿਹਾ ਕਿਸੇ ਦਾ ਪਿਆਰ ਕੋਈ ਨਾ ਲੋਗ ਮਾਂ ਜਈ ਜੱਗ ਤੇ ਬਹਾਰ ਕੋਈ ਨਾ ਦੁੱਖ ਧੀਆਂ ਪੁੱਤਰਾਂ ਦੇ ਸੀਨੇ 'ਚ ਸਮਾਏ ਮਾਂ ਦੁੱਖੀ ਧੀ ਪੁੱਤਰ ਨੂੰ ਗਲੇ ਨਾਲ ਲਾਏ ਮਾਂ ਵੱਧ ਮਾਵਾਂ ਨਾਲੋਂ ਮਿੱਠਾ ਮਨ ਠਾਰ ਕੋਈ ਨਾ ਮਾਂ ਦੇ ਪਿਆਰ ਜਿਹਾ ਕਿਸੇ ਦਾ ਪਿਆਰ ਕੋਈ ਨਾ ਅੱਲਾ ਪਾਕ ਮੇਰੀ ਤੁਹਾਡੀ ਹਾਜ਼ਰੀ ਕਬੂਲ ਫਰਮਾਏ ਆਓ ਅੱਲਾ ਦੇ ਹਜ਼ੂਰ ਦੁਆ ਕਰੀਏ ਭਾਈ ਸ਼ਖਾਵਤ ਸਾਹਿਬ ਵਾਸਤੇ ਦੀਗਰ ਅਹਬਾਬ ਵਾਸਤੇ ਭੈਣਾਂ ਭਾਈਆਂ ਵਾਸਤੇ ਅੱਲਾ ਸਭ 'ਤੇ ਰਹਿਮਤ ਫਰਮਾਏ ਜਿਸ ਤਰ੍ਹਾਂ ਮੈਂ ਪਹਿਲੇ ਅਰਜ਼ ਕੀਤਾ ਹੈ UK ਤੋਂ ਮੇਰੀਆਂ ਦੋ ਬਹਿਣਾਂ ਨੇ ਦੁਆ ਦੇ ਬਾਰੇ ਕਿਹਾ ਔਰ ਬੜਾ ਇਹ ਸਭ ਪੜੀਆਂ ਬਹੁਤ ਸ਼ਫਕਤ ਵਾਲੀਆਂ ਬਹਿਣਾਂ ਅੱਲਾ ਉਹਨਾਂ 'ਤੇ ਖਾਸ ਰਹਿਮਤਾਂ ਫਰਮਾਏ ਔਰ ਭਾਈ ਸਖਾਵਤ ਦੇ ਬੇਟਿਆਂ ਨੂੰ ਅੱਲਾ ਪਾਕ ਦੀਨ ਦੀ ਖਿਦਮਤ ਦਾ ਔਰ ਜ਼ਿਆਦਾ ਜਜ਼ਬਾ ਅਤਾ ਫਰਮਾਏ ਅਲਹਮਦੁਲਿਲਲਾਹ ਰੱਬਿਲ ਆਲਮੀਨ ਵਲ ਆਕਿਬਤੁ ਲਿਲ ਮੁਤਕੀਨ ਵਸਲਾਤੁ ਵਸਲਾਮੁ ਅਲਾ ਸੈਯਿਦਿਲ ਅੰਬੀਆ ਵਲ ਮੁਰਸਲੀਨ ਅੱਲਾਹੁਮ ਸੱਲਿ ਅਲਾ ਮੁਹੰਮਦਿਨ ਵਅਲਾ ਆਲਿ ਮੁਹੰਮਦਿਨ ਕਮਾ ਸੱਲੈਤਾ ਅਲਾ ਇਬਰਾਹੀਮ ਵਅਲਾ ਆਲਿ ਇਬਰਾਹੀਮ ਇਨਕ ਹਮੀਦੁਮ ਮਜੀਦ ਅੱਲਾਹੁਮ ਬਾਰਿਕ ਅਲਾ ਮੁਹੰਮਦਿਨ ਵਅਲਾ ਆਲਿ ਮੁਹੰਮਦਿਨ ਕਮਾ ਬਾਰਕਤਾ ਅਲਾ ਇਬਰਾਹੀਮ ਵਅਲਾ ਆਲਿ ਇਬਰਾਹੀਮ ਇਨਕ ਹਮੀਦੁਮ ਮਜੀਦ ਰੱਬਨਾ ਜ਼ਲਮਨਾ ਅਨਫੁਸਨਾ ਵਇਨ ਲਮ ਤਗਫਿਰ ਲਨਾ ਤਰਹਮਨਾ ਲਨਕੂਨਨਾ ਮਿਨਲ ਖਾਸਿਰੀਨ ਅੱਲਾ ਸਾਡੀ ਹਾਜ਼ਰੀ ਕਬੂਲ ਫਰਮਾ ਅੱਲਾ ਸਾਡੇ ਸਾਰਿਆਂ ਦੇ ਛੋਟੇ ਬੜੇ ਗੁਨਾਹ ਮਾਫ ਫਰਮਾ ਅੱਲਾ ਸਾਡੀਆਂ ਗਲਤੀਆਂ ਆਪਣੀ ਰਹਿਮਤ ਨਾਲ ਮਾਫ ਫਰਮਾ ਅੱਲਾ ਖਾਤਮਾ ਈਮਾਨ ਤੇ ਫਰਮਾਈ ਅੱਲਾ ਖਾਤਮਾ ਈਮਾਨ ਤੇ ਫਰਮਾਈ ਅੱਲਾ ਈਮਾਨ ਵਾਲੀ ਨੇਕ ਮੌਤ ਅਤਾ ਫਰਮਾਈ ਯਾ ਅੱਲਾ ਨੂਰ ਵਾਲੀਆਂ ਕਬਰਾਂ ਨਸੀਬ ਫਰਮਾਈ ਮੈਦਾਨ ਹਸ਼ਰ ਅੰਦਰ ਨਬੀ ਪਾਕ ਦੀ ਸ਼ਫਾਤ ਨਸੀਬ ਫਰਮਾਈ ਆਕਾ ਦੇ ਪਿਆਰੇ ਪਿਆਰੇ ਹੱਥਾਂ 'ਚ ਹੌਜ਼ੇ ਕੌਸਰ ਦਾ ਪਾਣੀ ਨਸੀਬ ਫਰਮਾਈ ਇਹ ਮੇਰੇ ਸੱਚੇ ਮੌਲਾ ਸਾਡੇ ਭਾਈ ਸਖਾਵਤ ਦੀ ਕਬਰ ਜੰਨਤ ਦਾ ਬਾਗ ਬਣਾ ਅੱਲਾ ਬੱਚੀਆਂ ਬੱਚਿਆਂ ਨੂੰ ਸਬਰੇ ਜਮੀਲ ਅਤਾ ਫਰਮਾ ਬੀਵੀ ਬੱਚਿਆਂ ਤੋਂ ਅੱਲਾ ਸਬਰੇ ਜਮੀਲ ਅਤਾ ਫਰਮਾ ਭੈਣਾਂ ਭਰਾਵਾਂ ਨੂੰ ਅੱਲਾ ਸਬਰੇ ਜਮੀਲ ਅਤਾ ਫਰਮਾ ਯਾ ਅੱਲਾ ਜਿਤਨੇ ਸਾਡੇ ਅਜ਼ੀਜ਼ ਉਹ ਘਰ ਫੌਤ ਹੋ ਗਏ ਅੱਲਾ ਕਬਰਾਂ ਨੂੰ ਨੂਰੋ ਨੂਰ ਫਰਮਾ ਮੇਰੇ ਭਾਈ ਸ਼ਾਹਿਦ ਸਾਹਿਬ ਦੇ ਵਾਲਿਦੈਨ ਵਾਸਤੇ ਵੀ ਦੁਆ ਕਰੋ ਅੱਲਾ ਉਹਨਾਂ 'ਤੇ ਵੀ ਰਹਿਮਤ ਫਰਮਾਏ ਇਹ ਮੇਰੇ ਕਰੀਮ ਮੌਲਾ ਸਭ ਦੇ ਉੱਤੇ ਰਹਿਮਤ ਫਰਮਾ ਯਾ ਅੱਲਾ ਬਿਮਾਰਾਂ ਨੂੰ ਸ਼ਿਫਾਏ ਕਾਮਲਾ ਅਜਲਾ ਅਤਾ ਫਰਮਾ ਅੱਲਾ ਜਿਤਨੇ ਭਾਈ ਬਿਮਾਰ ਭੈਣਾਂ ਬਿਮਾਰ ਬੱਚੇ ਬਿਮਾਰ ਬਜ਼ੁਰਗ ਬਿਮਾਰ ਅੱਲਾ ਸਾਡੇ ਵਿੱਚ ਜਿਹੜੇ ਬਿਮਾਰ ਬੈਠੇ ਨੇ ਅੱਲਾ ਸਭ ਨੂੰ ਸ਼ਿਫਾਏ ਕਾਮਲਾ ਅਜਲਾ ਅਤਾ ਫਰਮਾ ਅੱਲਾ ਜਿਹੜੇ ਹਸਪਤਾਲਾਂ 'ਚ ਦਾਖਲ ਅੱਲਾ ਉਹਨਾਂ 'ਤੇ ਰਹਿਮਤ ਫਰਮਾ ਯਾ ਅੱਲਾ ਕਰੀਮ ਜਿਹੜੇ ਘਰਾਂ 'ਚ ਬਿਮਾਰ ਨੇ ਅੱਲਾ ਤੰਦਰੁਸਤੀਆਂ ਅਤਾ ਫਰਮਾ ਅੱਲਾ ਗਰੀਬਾਂ ਦੀ ਰੋਜ਼ੀ ਅੰਦਰ ਬਰਕਤ ਫਰਮਾ ਅੱਲਾ ਮਜ਼ਦੂਰਾਂ ਦੀਆਂ ਮਜ਼ਦੂਰੀ ਅੰਦਰ ਬਰਕਤ ਫਰਮਾ ਇਹ ਮੇਰੇ ਕਰੀਮ ਮੌਲਾ ਜਿਹੜੇ ਤੇਰੇ ਦੀਨ ਵਾਸਤੇ ਖਰਚ ਕਰਦੇ ਨੇ ਅੱਲਾ ਔਰ ਜ਼ਿਆਦਾ ਅਤਾ ਫਰਮਾ ਅੱਲਾ ਜਿਨ੍ਹਾਂ ਨੂੰ ਦਿੱਤਾ ਹੀ ਆਪਣੇ ਦੀਨ ਵਾਸਤੇ ਖਰਚ ਕਰਨ ਦੇ ਜਜ਼ਬੇ ਅਤਾ ਫਰਮਾ ਯਾ ਹਯੂ ਯਾ ਕਯੂਮ ਅੱਲਾ ਬੇ ਔਲਾਦ ਨੇਕ ਸਾਲਿਆ ਔਲਾਦ ਅਤਾ ਫਰਮਾ ਅੱਲਾ ਜਿਹੜੇ ਭਾਈ ਬੇ ਔਲਾਦ ਭੈਣਾਂ ਬੇ ਔਲਾਦ ਅੱਲਾ ਨੇਕ ਸਾਲਿਆ ਔਲਾਦ ਅਤਾ ਫਰਮਾ ਯਾ ਅੱਲਾ ਜਿਨ੍ਹਾਂ ਦੀਆਂ ਬੇਟੀਆਂ ਦੁਖੀ ਅੱਲਾ ਸੁੱਖ ਅਤਾ ਫਰਮਾ ਅੱਲਾ ਜਿਹੜੀਆਂ ਭੈਣਾਂ ਦੁਖੀ ਨੇ ਅੱਲਾ ਸੁੱਖ ਅਤਾ ਫਰਮਾ ਯਾ ਕਰੀਮ ਅੱਲਾ ਜਿਨ੍ਹਾਂ ਦੀਆਂ ਬੇਟੀਆਂ ਜਿਨ੍ਹਾਂ ਦੀਆਂ ਭੈਣਾਂ ਦੁਖੀ ਅੱਲਾ ਸੁੱਖ ਅਤਾ ਫਰਮਾ ਯਾ ਅੱਲਾ ਜਿਨ੍ਹਾਂ ਘਰਾਂ ਦੇ ਲੜਾਈਆਂ ਝਗੜੇ ਅੱਲਾ ਮਨ ਤੇ ਪਿਆਰ ਪੈਦਾ ਫਰਮਾ ਯਾ ਅੱਲਾਹ ਯਾ ਰਹਿਮਾਨ ਯਾ ਮੰਨਾਨ ਯਾ ਹੰਨਾਨ ਯਾ ਜ਼ਲ ਜਲਾਲੀ ਵਲ ਇਕਰਾਮ ਯਾ ਹਯੂ ਯਾ ਕਯੂਮ ਬੇ ਰਹਿਮਤਿਕ ਨਸਤਗੀਸ ਰੱਬਨਾ ਤਕਬਲ ਮਿੰਨਾ إنك أنت السميع العليم وتب علينا إنك أنت التواب الرحيم وصلى الله تعالى على خير خلقه محمد وآله وصحبه أجمعين برحمة